ਜੀ, ਚਲੋ ਫੇਰ ਆਪਣੇ ਆਪ ਨਾਲ ਗੱਲਾਂ ਕਰਦੇ ਹਾਂ। Obviously something triggered uh, some kind of thoughts today, and here I am talking to myself. I guess ਅੱਜ ਦਿਲ ਕਰਦਾ ਗੱਲ ਕਰਨ ਨੂੰ ਕਿ ਸੈਲਫ ਲਵ ਮੈਂ ਤਾਂ ਟੌਪਿਕ ਜਿਹਾ ਇੱਥੇ ਲਿਖਤਾ ਕਿ ਸੈਲਫ ਲਵ ਹਨਾ ਵੀ ਆਪ ਹੀ ਲਿਖਿਆ ਕਿ ਸੈਲਫ ਡਿਸਕਵਰੀ ਨੂੰ ਮੈਂ ਆਪਣੀਆਂ ਲਾਈਵ ਵੀਡੀਓਜ਼ ਜਾਂ ਜਿਵੇਂ ਵੀ ਕਰਕੇ ਮੈਨੂੰ ਦੂਜੇ ਤਰੀਕੇ ਨਾਲ ਵੀਡੀਓ ਨਹੀਂ ਬਣਾਉਣੀ ਆਉਂਦੀ ਅਜੇ ਫਿਕਰ ਨਹੀਂ ਕੀਤਾ ਤਾਂ ਮੈਂ ਲਾਈਵ ਤੇ ਬਣਾ ਦੇਣੀ ਕਿਹੜਾ ਕੋਈ ਦੇਖਦਾ ਤੇ ਹੈ ਨਾ ਕੋਈ ਸਬਸਕ੍ਰਾਈਬਰ ਨਹੀਂ ਹੈਗੇ ਸੋ ਯਾ ਗੱਲ ਗੱਲ ਹੋਈ ਅੱਜ ਕਿਸੇ ਨਾਲ ਆਹ, ਬੜੀ ਔਖੀ ਗੱਲਬਾਤ ਸੀਗੀ ਉਤੋਂ ਆਪਣੀਆਂ ਕੁਝ ਗੱਲਾਂ ਦਿਮਾਗ 'ਚ ਆਈਆਂ ਤਾਂ ਮੈਂ ਆਪਣੇ ਆਪ ਬਾਰੇ ਆਬਵੀਅਸਲੀ ਸੋਚਣਾ ਸ਼ੁਰੂ ਹੋਈ ਕਿ ਵੀ ਕਿਵੇਂ ਆਪਾਂ ਆਪਣੇ ਆਪ ਨਾਲ ਧੱਕਾ ਕਰਦੇ ਰਹੇ ਹਾਂ ਤਾਂ ਉਹ ਸਾਰੇ ਦੇ ਵਿੱਚ ਜਦੋਂ ਆਪਾਂ ਬੜਾ ਮੈਂ ਦੇਖਦੀ ਹਾਂ ਵੀ ਕਿਤਾਬਾਂ-ਕਤੂਬਾਂ ਲਿਖੀਆਂ ਹੁੰਦੀਆਂ ਨੇ ਸੈਲਫ ਲਵ ਆਪਣੇ ਆਪ ਨੂੰ ਪਿਆਰ ਕਰੋ, ਪਰ ਕਰਨਾ ਸਿੱਖੋ। ਇੰਨਾ ਸੁਖਾਲਾ ਨਹੀਂ ਹੁੰਦਾ, ਮੇਰੇ ਖਿਆਲ 'ਚ ਇੰਨਾ ਸੁਖਾਲਾ ਨਹੀਂ ਹੁੰਦਾ, ਖ਼ਾਸਕਰ ਜਿੱਥੋਂ ਅਸੀਂ ਆਉਣੇ ਆ। ਐਟਲੀਸਟ ਮੈਂ ਆਪਣੀ ਜਰਨੀ ਦੀ ਹੀ ਗੱਲ ਕਰ ਸਕਦੀ ਹਾਂ। ਸਾਡੇ ਨਾ ਮਤਲਬ ਸਪੈਸ਼ਲੀ ਕੁੜੀਆਂ ਨੂੰ ਤਾਂ ਖ਼ਾਸ ਕਰਕੇ ਸਾਡੇ ਕਲਚਰ ਦੇ ਵਿੱਚ ਨਾ ਆਹ ਜਿਹੜਾ ਐਟਲੀਸਟ ਜਦੋਂ ਦੀ ਮੇਰੀ ਜਨਰੇਸ਼ਨ ਆ, ਉਦੋਂ ਐਂ ਜੇ ਮਤਲਬ ਵੀ ਗਿਵਿੰਗ ਅ ਲੋਟ ਰਾਈਟ? ਹਾਂ, ਸੇਵਾ ਭਾਵ ਜਿਹਾ ਤੇ ਆਪਣਾ ਆਪ ਮਾਰ ਕੇ ਕੁਰਬਾਨੀ ਜੀ, ਇੱਕ ਉਹ ਤਾਂ ਫਿਲਮਾਂ ਉਹੋ ਜਿਹੀਆਂ ਸਾਨੂੰ ਦਿਖਾ ਦਿੰਦੇ ਸੀਗੇ। ਉਹ ਮੈਨੂੰ ਇੱਕ ਹਾਸੇ ਵਾਲੀ ਉਹਦੇ ਵਿੱਚ ਸਰ ਦੇ ਵਿੱਚੋਂ ਆ ਗਈ ਯਾਦ ਉਹ ਡਾਇਲੌਗ ਜਿਹਾ ਹੁੰਦਾ ਸੀਗਾ ਵੀ ਬੜਾ ਉੱਤੇ ਇਨਫਲੂਐਂਸ ਜਿਹਾ ਹੁੰਦਾ ਸੀ ਪੁਰਾਣੀ ਮੂਵੀ ਜਿਹੀਆਂ ਦੇਖ ਕੇ ਜਦੋਂ ਕਹਿੰਦਾ ਵੀ ਜਿਸ ਇਸ ਘਰ ਸੇ ਜਦੋਂ ਵਿਆਹ ਹੋ ਜਾਂਦਾ ਸੀਗਾ, ਇਸ ਘਰ ਸੇ ਮੇਰੀ ਅਬ ਅ, ਲਾਸ਼ ਹੀ ਜਾਏਗੀ ਜਾਂ ਸਮਥਿੰਗ ਲਾਈਕ ਦੈਟ ਐਂ ਜੇ ਕੋਈ ਡਾਇਲੌਗ ਜਿਹੇ ਵੱਡੇ-ਵੱਡੇ ਉਹ ਹੀਰੋਇਨਾਂ ਜਿਹੀਆਂ ਸਿੱਟਦੀਆਂ ਹੁੰਦੀਆਂ ਸੀਗੀਆਂ, ਵੀ ਜਿੰਨਾ ਮਰਜ਼ੀ ਉਹਨਾਂ ਦਾ ਨਾਲ ਧੱਕਾ ਹੋਈ ਜਾਵੇ ਉੱਥੇ। ਚਲੋ ਉਹ ਤਾਂ ਓਦਾਂ ਹੀ ਸਾਈਡ ਤੇ ਦਿਮਾਗ 'ਚ ਉਹ ਆ ਗਿਆ। ਦਿਮਾਗ ਕਿਤੇ ਨਾ ਕਿਤੇ ਮੇਰਾ ADHD ਮੇਰੀ ਟਰਿਗਰ ਹੋ ਜਾਂਦੀ ਹੈ। ਸੈਲਫ ਲਵ ਹਾਂ, ਕਹਿਣਾ ਸੌਖਾ ਹੈ, ਮੈਨੂੰ ਐਂ ਲੱਗਦਾ, ਪਰ ਇੰਨਾ ਸਿੱਧਾ ਇਹ ਹੈ ਨਹੀਂ। ਉਹਦੇ ਵਿੱਚ ਵੱਡਾ ਰੋਲ ਮੈਨੂੰ ਲੱਗਦਾ ਵੀ ਸਾਡੇ ਬਚਪਨ ਦਾ, ਸਾਡੇ ਪਿਛਲੇ ਜਿਹੜੇ ਟਰੋਮਾ ਹੁੰਦੇ ਨੇ, ਉਹ ਸਾਰੇ ਆਉਂਦੇ ਨੇ। ਅ, ਉਹਦੇ ਵਿੱਚ ਫਿਰ ਅਟੈਚਮੈਂਟ ਆ ਗਈ, ਸਿਕਿਉਰ ਅਟੈਚਮੈਂਟ ਵਗੈਰਾ ਉਹ ਸਾਰੀ ਗੱਲ ਹੋ ਗਈ ਵੀ ਸਾਡੇ ਮਾਂ-ਬਾਪ ਸਾਨੂੰ ਕਿਵੇਂ ਪਾਲਦੇ ਨੇ ਐਂਡ ਆਲ ਦੈਟ। ਅੱਜ-ਕੱਲ੍ਹ ਸਮੇਂ ਚੇਂਜ ਹੋ ਗਏ, ਕਾਫ਼ੀ ਜਿਹੜਾ ਮੈਂ ਆਹ ਕਿਹਾ ਕਿ ਵੀ ਹਾਂ ਸਾਡੇ ਵੇਲੇ ਵੀ ਮੇਰੀ ਜਨਰੇਸ਼ਨ ਦੇ ਵਿੱਚ ਆਹ ਕੁਛ ਸੀਗਾ ਕਿ ਵੀ ਧੀਏ, ਵੀ ਤੂੰ ਹੀ ਹਨਾ ਉਹ ਕਰੀ ਜਾਣਾ। ਇਹ ਮੁੰਡਿਆਂ ਤੇ ਵੀ ਹੁੰਦਾ ਮੇਰੇ ਖਿਆਲ 'ਚ, ਕਾਫ਼ੀ ਉਹਨਾਂ ਤੇ ਵੀ ਹੁੰਦਾ ਹੋਊਗਾ, ਪਰ ਮੈਂ ਕੁੜੀ ਆਂ ਤਾਂ ਮੈਂ ਉਸ ਪੱਖੋਂ ਆਈ ਥਿੰਕ ਬਿਹਤਰ ਬੋਲ ਸਕਦੀ ਹਾਂ ਜਾਂ ਗੱਲ ਕਰ ਸਕਦੀ ਹਾਂ ਇਸ ਵੇਲੇ। ਤੇ ਵੀ ਉਸ ਸਟੇਜ ਤੇ ਪਹੁੰਚ ਜਾਣਾ ਮੈਨੂੰ ਯਾਦ ਆ ਵੀ ਜਦੋਂ ਉਹ ਜਿਵੇਂ ਕੋਈ ਲਾਈਫ ਦੇ ਵਿੱਚ ਵੱਡੀ ਚੇਂਜ ਆਈ ਮੁੜ ਕੇ, ਤਾਂ ਵੀ ਐਂ ਲੱਗਿਆ ਵੀ ਸਾਰਾ ਖਤਮ ਹੋ ਗਿਆ, ਹਨਾ? ਕਿੱਥੇ ਹੋ ਗਈ? ਆਹ ਤਾਂ ਬਸ ਕੁਝ ਰਿਹਾ ਹੀ ਨਹੀਂ, ਹੁਣ ਮੈਂ ਜਿਉਣਾ ਕਿਵੇਂ ਆ? ਤੇ ਵੀ ਉਹ ਜਿਵੇਂ ਉਹ ਹੁੰਦਾ ਨਾ ਵੀ ਧਾਹਾਂ ਮਾਰ-ਮਾਰ ਰੋਣਾ ਵੀ ਜਾਂ ਆਪਣੇ ਆਪ ਨੂੰ ਡੇਗ ਜੇ ਲੈਣਾ ਹਨਾ? ਹਾਂ, ਜਾਂ ਵੇਵਜ਼ ਵੀ ਆਉਂਦੀਆਂ ਨੇਗੀਆਂ ਮੇਰੇ ਖਿਆਲ 'ਚ ਉਹਦੇ ਵਿੱਚ ਬਹੁਤ ਜ਼ਿਆਦਾ। ਫਿਰ ਕਈ ਵਾਰੀ ਈਗੋ ਉੱਪਰ ਜੇ ਹੋ ਜਾਂਦੀ ਹੈ, ਵੀ ਕਰਕੇ ਮੈਂ ਕਿਉਂ ਝੱਲਾਂ? ਫਿਰ ਮੁੜ ਕੇ ਅਸੀਂ ਜਮੀ ਡਿੱਗ ਵੀ ਜਾਂਦੇ ਹੈਗੇ। ਪਰ ਐਨੀਵੇਜ਼ ਡਿਸਟਰੈਕਟ ਹੋ ਗਿਆ ਮੇਰਾ ਥਾਟ ਪ੍ਰੋਸੈਸ। ਸੈਲਫ ਲਵ ਦਾ ਹੋਇਆ ਵੀ ਇਨ ਕਿੱਥੋਂ ਜੇ ਬੰਦਾ ਸ਼ੁਰੂ ਕਰੇ, ਹਨਾ? ਬੰਦਾ ਮਤਲਬ ਐਜ਼ ਇਨਸਾਨ ਦੀ ਗੱਲ ਕਰ ਰਹੀ ਹਾਂ ਵੀ ਕਿੱਥੋਂ ਜੋ ਹੋਵੇ ਵੀ ਚੀਜ਼ਾਂ ਉਵੇਂ ਤਾਂ ਨਹੀਂ ਹੋਣੀਆਂ ਹੁੰਦੀਆਂ ਵੀ ਸਾਰਾ ਕੁਝ ਆਪਣੀ ਜੋ ਆਪਾਂ ਪਲੈਨਿੰਗ ਜੀ ਕੀਤੀ ਹੁੰਦੀ ਹੈ ਲਾਈਫ ਉਵੇਂ ਨਹੀਂ ਚੱਲਦੀ ਹਨਾ ਚੀਜ਼ਾਂ ਹੋ ਜਾਂਦੀਆਂ ਨੇ ਤੇ ਆਪਾਂ ਇੱਕ ਸਡਨ ਵੇ ਨਾਲ ਆਪਾਂ ਕਿਸੇ ਨਾਲ ਜ਼ਿੰਦਗੀ ਜੋੜ ਲਈ ਹੁੰਦੀ ਆ। ਖਾਸ ਕਰਕੇ ਮੈਂ ਉਸ ਕੰਟੈਕਸਟ ਦੇ ਵਿੱਚ ਹੀ ਗੱਲ ਕਰਨ ਲੱਗੀ ਹਾਂ ਵੀ ਸਾਡੀ ਜ਼ਿੰਦਗੀ 'ਚ ਕੋਈ ਭਾਵੇਂ ਮਿੱਤਰ ਪਿਆਰਾ ਹੋਵੇ ਆਪਣਾ ਸਾਥੀ ਹੋਵੇ ਹਨਾ ਹਾਲਾਤ ਚੇਂਜ ਹੁੰਦੇ ਨੇ।
ਤਾਂ ਉਦੋਂ ਫਿਰ ਦਿਮਾਗ ਐਂ ਦੌੜਦਾ ਵੀ ਮੈਥੋਂ ਕੋਈ ਗਲਤੀ ਹੋ ਗਈ ਜਾਂ ਕਿਵੇਂ ਆਪਾਂ ਸੈਲਫ ਬਲੇਮ 'ਚ ਵੀ ਪੈ ਜਾਂਦੇ ਆ ਉਸ ਵੇਲੇ ਤੇ ਅਗਲੇ ਨੂੰ ਵੀ ਬਲੇਮ ਕਰਨ ਲੱਗ ਜਾਂਦੇ ਹੈਗੇ ਬਹੁਤ ਲੈਵਲ ਤੇ ਵੀ ਉੱਥੇ ਫਿਰ ਦਿਮਾਗ ਮੇਰਾ ਖਰੁੱਤੀਆ ਵੀ ਉੱਥੇ ਕਰਕੇ ਉਹ ਜਿਹੜਾ ਹੁੰਦਾ ਮੈਂ ਕੀ ਨਹੀਂ ਕੀਤਾ ਤੇਰੇ ਲਈ ਉਹ ਗਾਣੇ ਗੁਣੇ ਜਿਹੇ ਹੁੰਦੇ ਨਾ ਆਪਣੇ ਪੰਜਾਬੀ ਦੇ ਵਿੱਚ ਵੀ ਕੀਤਾ ਆਪਣੀ ਮਰਜ਼ੀ ਨਾਲ ਕੀਤਾ ਬਾਈ ਕਿਸੇ ਲਈ ਤਾਂ ਨਹੀਂ ਕੀਤਾ ਹੁਣ ਤੁਹਾਡੀ ਆਪਣੀ ਗਰੂਮਿੰਗ ਇਹੋ ਜਿਹੀ ਆਪਾਂ ਉਹ ਮੰਨੀ ਗਏ ਹਨਾ ਜਿਹੋ ਜਿਹਾ ਸਾਨੂੰ ਪਾਲਿਆ ਜਾ ਗਿਆ ਆਪਾਂ ਉਸ ਹਿਸਾਬ ਦੇ ਨਾਲ ਵੀ ਕਰਕੇ ਵੀ ਆਪਾਂ ਇਹਦੇ ਲਈ ਐਂ ਕਰ ਦੇਣਾ ਸਭ ਕੁਰਬਾਨ ਕਰ ਦੇਣਾ ਅ, ਬੁੱਲੇ ਸ਼ਾਹ ਦਾ ਵੀ ਆਪਣਾ ਸਾਰਾ ਆਪਣੇ ਦਿਮਾਗ ਦੇ ਵਿੱਚ ਹੈਗਾ, ਬੜੇ ਸੋਹਣੇ ਘੈਂਟ ਲਿਖੇ ਹੋਏ ਨੇ ਉਹ ਸਾਰੇ ਹਨਾ ਵੀ ਮੈਂ ਦਰ ਤੇਰੇ ਦੀ ਕੁੱਤੀ ਹਾਂ, ਇਹ ਮਤਲਬ ਬੁੱਲੇ ਸ਼ਾਹ ਦਾ ਤਾਂ ਨੀ ਉਹ ਹੋਰਾਂ ਦਾ ਹੈਗਾ ਪਰ ਅ, ਯੂ ਗੈਟ ਦ ਲਾਈਕ ਆਪਾਂ ਸਮਝ ਗਏ ਆਪਾਂ ਵੀ ਕੀ ਕਹਿਣਾ ਚਾਹੁੰਦੀ ਹਾਂ ਮੇਰੇ ਖਿਆਲ 'ਚ। ਤੇ ਉੱਥੋਂ ਇਹ ਵੀ ਫਿਰ ਸ਼ੁਰੂ ਜਾਂ ਕਿੱਥੋਂ ਕਰੇ ਕੋਈ ਦੱਸਦਾ ਨਹੀਂ। ਹਨਾ, ਕਿੱਥੋਂ ਜੋ ਤਕਲੀਫ਼ ਇੰਨੀ ਹੁੰਦੀ ਹੈ, ਬੰਦੇ ਨੂੰ ਕੁਝ ਆਊਟ ਆਫ ਬੋਡੀ ਐਕਸਪੀਰੀਅੰਸ ਉਸ ਵੇਲੇ ਹੋ ਰਿਹਾ ਹੁੰਦਾ ਜਦੋਂ ਇੰਨਾ ਸਦਮਾ ਲੱਗਦਾ ਹੈ, ਕਿਸੇ ਤਰੀਕੇ ਦਾ ਝਟਕਾ ਲੱਗੇ ਵੀ ਲਾਈਫ ਇੱਕਦਮ ਚੇਂਜ ਹੋ ਗਈ। ਤੇ ਖ਼ਾਸ ਕਰਕੇ ਜਦੋਂ ਪਹਿਲੇ ਤੁਸੀਂ ਫੀਲਡ ਜਿਹਦੇ ਵਿੱਚ ਰਹਿ ਰਹੇ ਹੋਵੋ, ਕਿਤੇ ਨਾ ਕਿਤੇ ਤੁਹਾਨੂੰ ਪਤਾ ਹੁੰਦਾ ਹੈ, ਕਈ ਚੀਜ਼ ਜਦੋਂ ਰਿਲੇਸ਼ਨਸ਼ਿਪਸ ਦੀ ਗੱਲ ਆ ਜਾਂਦੀ ਹੈ, ਹਨਾ? ਮੈਂ ਉਸ ਕੰਟੈਕਸਟ ਦੇ ਵਿੱਚ ਹੀ ਗੱਲ ਕਰੂੰਗੀ ਮੇਰੇ ਖਿਆਲ 'ਚ ਇਸ ਵੇਲੇ। ਤਾਂ ਜਦੋਂ ਤੁਸੀਂ ਫੁੱਲੀ ਪ੍ਰੀਪੇਅਰਡ ਨਾ ਹੋਵੋ, ਪਰ ਉਹ ਪਿੱਛੇ ਨਾ ਕਿਤੇ ਤੁਹਾਡੇ ਡਾਊਟ ਪਿਆ ਹੋਵੇ ਪਹਿਲਾਂ ਵੀ ਇੱਕ ਫੀਅਰ ਆਫ ਦੈਟ ਲਾਈਕ ਲੂਜਿੰਗ ਸਮਬਡੀ ਤਾਂ ਫਿਰ ਉਹ ਜਦੋਂ ਹੋ ਜਾਂਦਾ ਹੈ, ਜੇ ਕਿਤੇ ਉਹ ਹੋ ਜਾਂਦਾ ਹੈ, ਤਾਂ ਉਹ ਫਿਰ ਆਊਟ ਆਫ ਬੋਡੀ ਐ ਵੀ ਇਹ ਹੋ ਗਿਆ, ਇਹ ਵੀ ਐਕਚੁਅਲੀ ਦੈਟ ਹੈਪਨ ਟੂ ਮੀ ਫਿਰ ਉੱਥੇ ਫਿਰ ਸੈਲਫ ਪਿਟੀ ਐਂਡ ਆਲ ਦਾ ਤਾਂ ਸੁਭਾਵ ਜਿਹਦੇ ਵਿੱਚ ਆਪਾਂ ਫਸ ਜਾਂਦੇ ਆਂਗੇ। ਮੈਨੂੰ ਪਤਾ ਮੈਂ ਤਾਂ ਫਸੀ ਸੀ, ਹਨਾ? ਐਵੇਂ ਹੋਇਆ। ਉਹ ਸਾਰੇ ਤੋਂ ਪਹਿਲਾਂ ਵੀ ਆਪਾਂ ਨੂੰ ਵੀ ਜਿਵੇਂ ਹੁਣ ਕਿਸੇ ਨੇ ਛੋਟੇ ਹੁੰਦਿਆਂ ਤੋਂ ਤਾਂ ਇਹੋ ਜਿਹੀ ਟ੍ਰੇਨਿੰਗ ਕੋਈ ਦਿੰਦਾ ਨਹੀਂ, ਨਾ ਸਾਡਾ ਕਲਚਰ ਇਹੋ ਜਿਹਾ ਹੈਗਾ। ਨਾ ਉੱਥੇ ਕੋਈ ਛੇਤੀ ਕਿਤੇ ਆਸ ਹੈ। ਮੈਂ ਜੇ ਇਹ ਜਿਵੇਂ ਕਹਿ ਲਓ ਵੀ ਮੇਰਾ ਆਪਣਾ ਪਿਆਰਾ ਕੋਈ ਇਹ ਦੇਖੇ ਵੀਡੀਓ ਤਾਂ ਮੈਂ ਉਹਨੂੰ ਇਹੀ ਕਹੂੰਗੀ, ਆਪਣੀ ਅ, ਹੀਲਿੰਗ ਦੇ ਕੰਮ ਕਰੋ, ਹਨਾ? ਹੀਲ ਹੋਵੋ ਪਹਿਲਾਂ। ਆਹ ਮਤਲਬ ਫੇਜ਼ ਦੇ ਵਿੱਚੋਂ ਤਾਂ ਨਿਕਲਣਾ ਪਊਗਾ, ਉਹ ਇੱਕ ਦਿਨ ਦੇ ਵਿੱਚ ਨਹੀਂ ਉਹ ਕੁਝ ਹੋ ਜਾਣਾ ਤੇ ਹੀਲਿੰਗ ਵੀ ਇੱਕ ਦਿਨ ਦੇ ਵਿੱਚ ਨਹੀਂ ਹੋ ਜਾਣੀ। ਆਪਣੇ ਰਿਐਕਸ਼ਨਜ਼ ਨੂੰ ਦੇਖਣਾ ਸ਼ੁਰੂ ਕਰੋ ਵੀ ਤੁਹਾਡੇ ਰਿਐਕਸ਼ਨ ਕਿੱਥੋਂ ਆ ਰਹੇ ਨੇਗੇ। ਤੁਹਾਡੀ ਹੀਨ ਭਾਵਨਾ ਵੀ ਕਿੱਥੋਂ ਆ ਰਹੀ ਹੈ। ਆਫ ਕੋਰਸ ਤੁਸੀਂ ਟੁੱਟੇ ਹੋਏ ਹੋ। ਤੁਸੀਂ ਜੇ ਇਹੀ ਕਹਿ ਕੇ ਖੜਾ ਨਹੀਂ ਛਡਾ ਸਕਦੇ ਵੀ ਮੈਨੂੰ ਤੋੜਤਾ ਦੁਨੀਆ ਨੇ, ਮੇਰੇ ਨਾਲ ਆਹ ਹੋ ਗਿਆ, ਹਨਾ? ਅਲੀ ਮੈਨੂੰ ਐਂ ਲੱਗਦਾ। ਹਾਂ, ਹੀਲਿੰਗ ਪ੍ਰੋਸੈਸ ਹੈ, ਲੰਬਾ ਸਮਾਂ ਲੱਗਦਾ ਇੱਥੇ। ਡੇ ਇਨ ਡੇ ਆਊਟ ਤੇ ਕਿਸੇ ਵੇਲੇ ਲੱਗਦਾ ਵੀ ਤੁਹਾਡੀ ਪ੍ਰੋਗਰੈਸ ਹੋ ਹੀ ਨਹੀਂ ਰਹੀ। ਤੁਸੀਂ ਲੱਖ ਕਰ ਦਿਓਗੇ, ਫੇਰ ਤੁਸੀਂ ਕਈ ਵਾਰੀ ਐਂ ਲੱਗਦਾ ਵੀ ਜਿਵੇਂ 0 ਤੇ ਆ ਗਏ, ਹਨਾ? ਕੋਈ ਚੀਜ਼ ਤੁਹਾਨੂੰ ਟ੍ਰਿਗਰ ਕਰ ਦਿੰਦੀ ਹੈ, ਤੁਹਾਡਾ ਫੇਰ ਉਹੀ ਜਿਵੇਂ ਵੀ ਆਹ ਕੀ ਹੋ ਗਿਆ, ਹਨਾ? ਤਾਂ ਉਹਨੂੰ ਦਿਮਾਗ 'ਚ ਰੱਖੋ ਕਿ ਐਵੇਂ ਵੀ ਹੋਣਾ, ਇਹਦਾ ਮਤਲਬ ਇਹ ਨਹੀਂ ਕਿ ਵੀ ਜੋ ਪਹਿਲਾਂ ਹੋਇਆ ਸੀਗਾ, ਉਹ ਸਾਰੀ ਮਿੱਟੀ ਜੋ ਤੁਹਾਡੀ ਹੀਲਿੰਗ ਹੋਈ ਆ, ਉਹ ਇਹ ਨਹੀਂ ਹੈਗਾ ਕਿ ਉਹ ਜਮੀ ਮਿੱਟੀ ਪਲੀਤ ਹੋ ਗਈ ਵੀ ਜਮੀ 0 ਆ, ਉਹ 0 ਨਹੀਂ ਹੈਗਾ, ਅਸਲ ਤੁਹਾਡੀ ਪ੍ਰੋਗਰੈਸ ਹੋਈ ਆ, ਉਹ ਹੋਈ ਆ। ਉਹਨੂੰ ਤੁਸੀਂ ਮੰਨ ਕੇ ਚੱਲੋ ਪਰ ਵੀ ਹਾਂ, ਵੀ ਜਿਹੜਾ ਉਹ ਔਖਾ ਦਿਨ ਹੈ ਨਾ, ਜਦੋਂ ਤੁਸੀਂ ਹੀਲ ਵੀ ਹੋ ਜਾਓ, ਉਹ 'ਚੋਂ ਨਿਕਲੋ, ਅਗਲਾ ਦਿਨ ਫਿਰ ਨਵਾਂ ਦਿਨ ਹੋਊਗਾ, ਠੀਕ ਹੈ? ਉਹਦੇ ਵਿੱਚ ਵੀ ਉਹ ਆਪਣੇ ਆਪ ਨੂੰ ਕੁੱਟਣਾ ਨਾ, ਆਪਣੇ ਆਪ ਨੂੰ ਮੁੱਕੀਆਂ ਮਾਰਨੀਆਂ ਨਾ ਸ਼ੁਰੂ ਕਰੋ ਤੇ ਫਿਰ ਆਪਾਂ ਟਰੋਮਾ ਦੀ ਗੱਲ ਕਰਦੇ ਹਾਂ, ਵੀ ਦੇਖੋ ਟਰੋਮਾ ਕਈ ਤਰੀਕੇ ਦਾ ਹੁੰਦਾ ਹੈ, ਹਰੇਕ ਦਾ ਆਪਣਾ ਤੇ ਖਾਸ ਕਰ ਜਿਹੜੀਆਂ ਆਪਣੀਆਂ ਦੈਨ ਅਗੇਨ ਆਈ ਐਮ ਨੋਟ ਲਾਈਕ ਸੇਇੰਗ ਐਨੀਥਿੰਗ ਅਗੇਂਸਟ ਬॉयਜ਼ অর ਐਨੀਥਿੰਗ ਮੇਰੀ ਫੈਮਿਲੀ 'ਚ ਬੜੇ ਚੰਗੇ ਬੰਦੇ ਨੇ ਆਪਣੀ ਔਲਾਦ ਆ ਤੇ ਉਹ ਪਰ ਮੈਂ ਫੇਰ ਵੀ ਕੁੜੀਆਂ ਬਾਰੇ ਗੱਲ ਕਰੂੰਗੀ। ਸਾਡੇ ਸਮਾਜ ਦੇ ਵਿੱਚ ਨਾ ਕੁੜੀਆਂ ਜਿਹੜੀਆਂ ਇੱਕ ਬਹੁਤ ਕਈ ਚੀਜ਼ਾਂ ਤਾਂ ਨਹੀਂ ਨਿਕਲਦੀਆਂ ਨੇ, ਜਿਹੜੀਆਂ ਉਹ ਗੱਲ ਵੀ ਨਹੀਂ ਕਰ ਸਕਦੀਆਂ। ਕਿਉਂਕਿ ਸਾਡੇ ਕੋਲ ਹਮੇਸ਼ਾ ਆਊਟਲੈਟ ਨਹੀਂ ਹੁੰਦਾ। ਮੈਂ ਅਗੇਨ ਆਈਮ ਗੋਇੰਗ ਬੈਕ ਟੂ ਲਾਈਕ ਐਟ ਲੀਸਟ ਮਾਈ ਜਨਰੇਸ਼ਨ ਔਰ ਮੇਬੀ another generation after me. I don't know. Nowadays, I feel like maybe people are more woke and they are more like aware of this kind of stuff.
ਤੇ ਕਈ ਬੱਚੀਆਂ ਨੇ ਜਿਹੜੀਆਂ ਕਾਫ਼ੀ ਅ ਜਿਹੜੇ ਸ਼ੋਸ਼ਣ ਹੁੰਦਾ ਸ਼ੋਸ਼ਣ ਆਈ ਹੋਪ ਆਈਮ ਸੇਇੰਗ ਇਟ ਕਰੈਕਟਲੀ ਅ, ਉਹਨਾਂ ਦਾ ਕਿਤੇ ਨਾ ਕਿਤੇ ਹੋਇਆ ਹੁੰਦਾ ਹੈ ਤੇ ਉਹ ਕਿਸੇ ਨਾਲ ਭਾਵੇਂ ਸ਼ਰਮ ਦੇ ਮਾਰੇ ਜਾਂ ਸਦਮੇ ਨੇ ਉਸ ਵੇਲੇ ਉਹਨਾਂ ਨੂੰ ਉਹੀ ਨਹੀਂ ਮਤਲਬ ਸਮਝ ਹੀ ਨਹੀਂ ਆਉਣ ਦਿੱਤੀ ਉਹਨਾਂ ਨੂੰ ਵੀ ਮੈਮਰੀਜ਼ ਮਿਕਸਡ ਅਪ ਹੋ ਗਈਆਂ ਵੀ ਉਹ ਕਦੇ ਗੱਲ ਹੀ ਨਹੀਂ ਕਰ ਸਕੀਆਂ ਹਨਾ ਤੇ ਕੋਈ ਹੈ ਨਹੀਂ ਸੀ ਗੱਲ ਕਰਨ ਵਾਲਾ ਆਪਾਂ ਉਹੀ ਗੱਲ ਆ ਫਿਰ ਮੈਂ ਉੱਥੇ ਜਾਊਂਗੀ ਵੀ ਉੱਥੇ ਆਪਾਂ ਕਹਿ ਦਿੰਦੇ ਆ ਮਾਵਾਂ ਤੇ ਬੜੇ ਗੀਤ ਗੂਤ ਜਿਹੇ ਆਪਣੇ ਬੜੇ ਘੈਂਟ ਲਿਖਦੇ ਨੇ ਹਨਾ ਸਾਰੇ ਉਹ ਮਾਵਾਂ ਕਿਤੇ ਪਤਾ ਨਹੀਂ ਉਹ ਆਪਣੇ ਡਰਾਮਾ ਤੋਂ ਆਉਂਦੀਆਂ ਨੇ ਉਹ ਅਵੇਲੇਬਲ ਕਿੰਨੀਆਂ ਕੁ ਸੀਗੀਆਂ ਸਾਡੇ ਲਈ ਮੇਰੇ ਲਈ ਤਾਂ ਹੈ ਨਹੀਂ ਸੀ ਭਾਈ ਹਨਾ ਕੋਈ ਉਹਨਾਂ ਨੂੰ ਆਪਾਂ ਦੋਸ਼ ਨਹੀਂ ਦਿੰਦੇ ਉਹ ਆਪਣੇ ਹੀ ਹਨਾ ਉਹਨਾਂ ਦੀ ਉਲਝਣਾ ਆਪਣੇ ਹੀ ਸਿਆਪੇ ਹੋਰ ਬਹੁਤ ਸੀਗੇ ਤਾਂ ਉਹ ਉੱਥੋਂ ਨਹੀਂ ਨਿਕਲੀਆਂ ਵਿਚਾਰੀਆਂ ਉਹ ਸਾਨੂੰ ਕੀ ਹਨਾ ਉਹਨਾਂ ਨੇ ਟਾਈਮ ਦੇਣਾ ਸੀਗਾ ਜਾਂ ਉਹਨਾਂ ਸਾਨੂੰ ਕੀ ਸਮਝਣਾ ਸੀ ਸਾਡੇ ਤੇ ਤਾਂ ਬਸ ਉਹੀ ਬੰਨਣ ਜਿਹੀ ਲਾਈ ਗਈਆਂ ਉਹਨਾਂ ਜ਼ਮਾਨਿਆਂ ਦੇ ਵਿੱਚ ਵੀ ਐ ਨਹੀਂ ਕਰਕੇ ਤੇਰਾ ਪਿਓ ਮਾਰ ਦੂ ਤੇਰਾ ਗਲਾ ਘੋਟ ਦੂ ਪਿਓ ਵੀ ਆਹੀ ਕੁਝ ਕਹਿੰਦੇ ਸੀਗੇ ਵੀ ਤੂੰ ਗਲਾ ਘੋਟ ਕੇ ਇਹੋ ਜਿਹੀ ਥਾਂ ਤੇ ਦੱਬੂ ਵੀ ਕਿਤੇ ਲੱਭਣਾ ਨਹੀਂ ਹਨਾ ਆਹ ਜਿਹਾ ਕੁਝ ਇਹ ਨਹੀਂ ਬੜੇ ਪਿਆਰੇ ਨੇ ਮਾਪੇ ਭਾਈ ਆਪਣੇ ਪਿਆਰ ਨਹੀਂ ਜਾਂਦਾ ਪਰ ਜਿਹੜੀ ਉਹ ਸੱਚੀਆਂ ਗੱਲਾਂ ਨੇ ਉਹ ਵੀ ਹੈਗੀਆਂ ਨੇ ਹਨਾ ਮੈਂ ਹੱਸ ਰਹੀ ਹਾਂ ਪਰ ਹੱਸ ਨਹੀਂ ਰਹੀ ਉਹ ਯਾਦ ਆ ਜਾਂਦੀਆਂ ਨੇ ਕਈ ਗੱਲਾਂ And it's also about like breaking the cycle. I feel like I've worked really hard to kind of break that cycle with when it came to my own children. ਆਪਣੇ ਜਵਾਕਾਂ ਤੇ ਆਉਂਦੇ ਆਉਂਦੇ ਵੀ ਨਹੀਂ ਆਹ ਨਹੀਂ ਕਰਨਾ ਵੀ ਰਿਪੀਟ ਨਹੀਂ ਕਰਨਾ ਇਹ ਜਿਹੜੇ ਸ਼ੋਸ਼ਣ ਦੇ ਵੀ ਨੇਗੇ ਭਾਵੇਂ ਕਿਤੋਂ ਵੀ ਆਉਂਦਾ ਫੈਮਿਲੀ ਮੈਂਬਰਸ ਤੋਂ ਆਉਂਦਾ ਜਾਂ ਕਿਵੇਂ ਵੀ ਮੇਰੇ ਬੱਚੇ ਦੇਖਣ ਵੀ ਸੋਹਣੀ ਜ਼ਿੰਦਗੀ ਐਟਲੀਸਟ ਮੈਂਟਲੀ ਤੌਰ ਤੇ ਜਿਉਈ ਜਾ ਸਕਦੀ ਹੈ ਜੇ ਆਪਾਂ ਉਹਨਾਂ ਨੂੰ ਆਪੋ ਚ ਨਾ ਫਸੇ ਰਹੀਏ ਵੀ ਦੁਨੀਆ ਕੀ ਕਹੂਗੀ ਹਨਾ ਤੇ ਆਪਾਂ ਵੀ ਕੁਰਬਾਨੀ ਦੇ ਉਹਦੇ ਵਿੱਚ ਹੀ ਨਾ ਸਾਰੀ ਉਮਰ ਪਏ ਰਹੀਏ ਆਹ ਵੀ ਵੱਡੀ ਚੀਜ਼ ਸੀ ਆਈ ਥਿੰਕ ਕਿਤੇ ਨਾ ਕਿਤੇ ਜਾ ਕੇ ਮੈਨੂੰ ਸਮਝ ਲੱਗੀ ਵੀ ਜੇ ਮੈਂ ਕੁਰਬਾਨੀਆਂ ਕਰਦੀ ਦੀ ਸੀਗੀ ਉਹਨਾਂ ਨੂੰ ਵੀ ਇਹੀ ਲੱਗੂਗਾ ਵੀ ਉਹਨਾਂ ਨੂੰ ਵੀ ਕੁਰਬਾਨੀਆਂ ਜਿਹੀਆਂ ਕਰਨੀਆਂ ਪੈਣੀਆਂ ਨੇ ਸਾਰੀ ਉਮਰ ਉਹ ਆਪਣਾ ਆਪ ਤਾਂ ਦੇਖਣਗੇ ਹੀ ਨਹੀਂ ਵੀ ਮੈਨੂੰ ਵੀ ਕਿਸੇ ਚੀਜ਼ ਦੀ ਲੋੜ ਆ ਮੇਰੀਆਂ ਜ਼ਰੂਰਤਾਂ ਕੀ ਨੇ ਆਪਣੇ ਆਪ ਨੂੰ ਸਮਝਣ ਦਾ ਉਹਨਾਂ ਨੂੰ ਲਾਈਕ ਆਈ ਥਿੰਕ ਦੇ ਲਰਨ ਬਾਈ ਆਰ ਐਕਸ਼ਨਸ ਰਾਈਟ ਤੇ ਜਿਹੜਾ ਸੈਲਫ ਲਵ ਆ ਇਹ ਨਹੀਂ ਕਿ ਵੀ ਤੁਸੀਂ ਬਹੁਤ ਸਵਾਰਥੀ ਹੋ ਗਏ, ਹਰੇਕ ਲੈਵਲ ਤੇ, ਐਵੇਂ ਨਹੀਂ ਮੈਂ ਨਹੀਂ ਐਟਲੀਸਟ ਐਂ ਸਮਝਦੀ ਹੈਗੀ ਵੀ ਇਹਦੇ ਨਾਲ ਤੁਸੀਂ ਇਹ ਨਹੀਂ ਵੀ ਸਵਾਰਥੀ ਹੋ ਗਏ। ਪਰ ਮੈਨੂੰ ਇਹ ਲੱਗਦਾ ਵੀ ਥੋੜ੍ਹਾ ਜਿਹਾ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਕਿਉਂ ਕਾਫ਼ੀ ਆਪਣੇ ਆਪ ਨੂੰ ਜੇ ਪ੍ਰਾਇਓਰਟਾਈਜ਼ ਨਹੀਂ ਕਰਨਾ ਸਿੱਖੋਗੇ ਆਪਣੇ ਆਪ ਨੂੰ ਨਹੀਂ ਕਰੋਗੇ ਵੀ ਮੇਰੀਆਂ ਜ਼ਰੂਰਤਾਂ ਕੀ ਨੇ, ਆਪਣੇ ਆਪ ਨੂੰ ਨਹੀਂ ਸਮਝੋਗੇ, ਤੁਸੀਂ ਜੋ ਵੀ ਦੂਜੇ ਨੂੰ ਦੇ ਰਹੇ ਹੋ ਉਹਦੇ 'ਚ ਕਿੰਨੀ ਕੁ ਇਮਾਨਦਾਰੀ ਆ, ਹਨਾ? ਮੈਨੂੰ ਇਹ ਲੱਗਦਾ ਵੀ ਉਹ ਕਿਵੇਂ ਇਮਾਨਦਾਰੀ ਥੋੜ੍ਹੀ ਹੋਈ ਫਿਰ ਉਹ ਉਹੀ ਹੋਇਆ ਫਿਰ ਉਹ ਗੀਤ ਵਾਂਗੂ ਵੀ ਮੈਂ ਤੇ ਕੀ ਨਹੀਂ ਕੀਤਾ ਤੇਰੇ ਲਈ। ਉਹ ਤਾਂ ਸਿਆਪਾ ਉੱਥੇ ਹੀ ਪਿਆ ਰਿਹਾ, ਉਹ ਤਾਂ ਸਿਆਪਾ ਹੀ ਆ ਫਿਰ। ਉਹ ਤਾਂ ਫਿਰ ਹਨਾ ਲੈਣ ਦੇਣ ਵਾਲਾ ਜਿਹੜਾ ਉਹ ਹੈਗਾ ਵੀ ਫਿਰ ਉਹ ਤਾਂ ਥੋੜਾ ਨਿਸਵਾਰਥ ਵੀ ਨਹੀਂ ਹੋਇਆ ਨਾ, ਜੇ ਤੁਹਾਨੂੰ ਗਣਾਉਣਾ ਹੀ ਪੈ ਗਿਆ, ਫਿਰ ਨਿਸਵਾਰਥ ਥੋੜ੍ਹੀ ਹੋਇਆ ਉਹ। ਜੇ ਤੁਹਾਨੂੰ ਇਹੀ ਕਹਿਣਾ ਪੈ ਗਿਆ ਅਖੀਰ ਨੂੰ ਆ ਕੇ, ਵੀ ਜਾਂ ਤਾਂ ਬਈ ਭਾਈ ਘਨੱਈਆ ਜੀ ਹੋ ਜਾਓ, ਕਰੋ ਸੇਵਾ। ਜੇ ਨਹੀਂ ਰਿਸ਼ਤਿਆਂ ਦੇ ਵਿੱਚ ਇਹ ਹੁੰਦਾ ਨਹੀਂ, ਉਹ ਤਾਂ ਇੱਕ ਕਹਿਣ ਨੂੰ ਗੱਲ ਆ। ਤਾਂ ਆਪਣੇ ਆਪ ਨੂੰ ਪਹਿਲ ਦੇਣੀ, ਆਪਣੇ ਆਪ ਨੂੰ ਸਮਝਣਾ ਉਹਦੇ ਲਈ, ਹਨਾ? ਜਿੱਥੇ ਵੀ ਝਟਕਾ ਲੱਗ ਗਿਆ, ਜੇ ਤੁਸੀਂ ਕਹਿ ਲਓ ਅ, 30ਾਂ ਦੇ ਹੋ, ਜਾਗਣ ਦਾ ਵੇਲਾ ਉਹੀ ਆ ਭਾਈ। 40ਾਂ ਦੇ ਹੋ, ਜਾਗਣ ਦਾ ਵੇਲਾ ਫਿਰ ਉਹੀ ਹੈ। ਜਦੋਂ ਝਟਕਾ ਲੱਗਿਆ ਇਟਸ ਜਸਟ ਲਾਈਕ ਏਜ ਇਜ਼ ਜਸਟ ਅ ਨੰਬਰ। ਲਾਈਕ ਯੂ ਗੇਵ ਸਮਥਿੰਗ ਲਾਈਕ somebody few years, 7 years, and then you realize, no, this is not even like it's not working. ਉੱਥੇ ਤੁਸੀਂ ਇਹ ਨਾ ਪਾ ਕੇ ਬਹਿ ਜਾਓ ਵੀ ਇਹ ਵੀ ਹਾਂ, ਵੀ ਇੰਨੀ ਜਿਹੜੀ ਇਨਵੈਸਟਮੈਂਟ ਹਾਂ, ਆਪਾਂ ਉਹ 'ਚ ਫਸ ਜਾਂਦੇ ਹਾਂ। ਪਰ ਇਹ ਦੇਖੋ ਵੀ ਜੇ ਅੱਗੋਂ ਬਿਲਡ ਕਰਨਾ ਹੈ, ਜੇ ਤੁਹਾਨੂੰ ਕਿਸੇ ਵੀ ਤਰੀਕੇ ਦਾ ਝਟਕਾ ਲੱਗਿਆ, ਸਦਮਾ ਲੱਗਿਆ ਉਸ ਵੇਲੇ, ਵੀ ਤੁਸੀਂ ਅਗਲੇ 7 ਸਾਲ ਵੀ ਐਂ ਹੀ ਕੱਢਣੇ ਨੇ ਜਾਂ ਕੁਝ ਬਦਲਣਾ ਹੈ। ਇਹ ਦੇਖੋ ਵੀ ਉਹਦੇ 'ਚ ਜੇ ਕੁਝ ਬਦਲਾਵ ਲਿਆ ਸਕਦੇ ਹੋ, ਇਫ ਦੇਅਰ ਇਜ਼ ਸਮ ਕਾਈਂਡ ऑफ ਚੇਂਜ ਵਿਥਆਊਟ ਲਾਈਕ ਲਿਟਰਲੀ ਸੈਕਰੀਫਾਈਸਿੰਗ ਯੂਰ ਸੈਲਫ ਰਿਸਪੈਕਟ ਐਂਡ ਐਵਰੀਥਿੰਗ, ਤਾਂ ਕਰੋ, ਬਦਲਾਵ ਲਿਆਓ ਭਾਈ, ਵਰਕ ਟੁਗੇਦਰ। But regardless, still
Don't forget about yourself, your own needs, first of all. ਦੇਖੋ ਵੀ ਤੁਹਾਡੀ ਲੋੜ ਪੂਰੀ ਹੋ ਰਹੀ ਹੈ, ਤੁਹਾਡੀ ਲੋੜ ਦੇ ਵਿੱਚ ਕੀ ਆਉਂਦਾ ਹੈ। ਤੁਸੀਂ ਉਹਦੇ ਵਿੱਚੋਂ ਫਿਰ ਸੈਲਫ ਲਵ ਦੇ ਵਿੱਚ ਇਹ ਹੁੰਦਾ ਵੀ ਤੁਸੀਂ ਆਪਣੀ ਕਦਰ ਕਰਦੇ ਹੋ? ਤੁਸੀਂ ਹਰ ਵੇਲੇ ਮਤਲਬ ਆਪਣੇ ਆਪ ਨੂੰ ਮਾਰੀ ਜਾ ਰਹੇ ਹੋ ਦੂਜੇ ਲਈ ਜਾਂ ਕਿਵੇਂ? ਮੈਨੂੰ ਪਤਾ ਹੈ ਜ਼ਿੰਦਗੀ ਉਲਝ ਜਾਂਦੀ ਹੈ, ਆਪਾਂ ਜ਼ਿੰਮੇਦਾਰੀਆਂ ਨੇ, ਗ੍ਰਸਤ ਜੀਵਨ ਇਹੋ ਜਿਹੇ ਹੁੰਦੇ ਨੇਗੇ। ਬਟ ਲਾਈਕ ਟੇਕ ਸਮ ਟਾਈਮ, ਮੇਬੀ ਪੋਟੈਂਸ਼ੀਅਲੀ ਰਾਈਟ ਇਟ ਡਾਊਨ, ਆਈ ਡੋਂਟ ਨੋ, ਲਾਈਕ ਮੇਰੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ ਵੀ ਅਲਟੀਮੇਟ ਵੀ ਆਹ ਐ ਕਰੋ ਤਾਂ ਐ ਹੋ ਜਾਊਗਾ, ਨਥਿੰਗ ਇਜ਼ ਐਬਸੋਲੂਟ, at least I don't think so. It's just a journey, it's a process. uh, ਸੋ ਪਹਿਲਾਂ ਤਾਂ ਮੇਰੇ ਖਿਆਲ 'ਚ ਸ਼ਾਂਤੀ ਨਾਲ, ਪਹਿਲਾਂ ਤਾਂ ਜਿਹੜਾ ਉਹ ਹੁੰਦਾ ਨਾ ਵੀ ਬਹੁਤ ਜ਼ਿਆਦਾ ਇਮੋਸ਼ਨਲ ਜਿਹੜਾ ਘੋੜਾ ਹੁੰਦਾ, ਉੱਤੋਂ ਥੋੜ੍ਹਾ ਜਿਹਾ ਉਤਰੋ, ਉਤਰੋ ਉੱਤੋਂ, ਹਨਾ? ਦੁਨੀਆ ਖਤਮ ਨਹੀਂ ਹੋਈ। ਲੱਗਦਾ ਹੈ ਦੁਨੀਆ ਖਤਮ ਨਹੀਂ ਹੋਈ, ਤੁਹਾਡੀ ਵੀ ਨਹੀਂ ਹੋਈ। ਤੁਸੀਂ ਸਿਰਫ ਮਤਲਬ ਉਹ ਤੁਹਾਡਾ ਬੋਡੀ ਜਿਹੜੀ ਉਹ ਪੁਰਾਣੇ ਟਰਾਮਾ ਤੋਂ ਲੈ ਕੇ ਜਿਹੜਾ ਉਹ ਹੈ ਨਾ, ਕੋਈ ਵੀ ਰੀਜ਼ਨ ਹੋ ਸਕਦਾ ਤੁਹਾਡੇ ਟਰਾਮਾ ਦਾ, ਸੈਕਸ਼ੂਅਲ, ਫਿਜ਼ੀਕਲ, ਇਮੋਸ਼ਨਲ, ਮੈਂਟਲ, ਗਰੋਇੰਗ ਅਪ, ਵੀ ਤੁਹਾਡੀਆਂ ਲੋੜਾਂ ਨਹੀਂ ਪੂਰੀਆਂ ਹੋਈਆਂ ਜਾਂ ਤੁਹਾਡੇ ਨਾਲ ਧੱਕਾ ਹੋਇਆ, ਉੱਥੋਂ ਤੁਹਾਡੀ ਬੋਡੀ ਨੇ ਰਿਐਕਟ ਕਰਨਾ ਸਿੱਖਿਆ। ਉਹ ਹੁਣ ਜਦੋਂ ਉਸ ਤਰੀਕੇ ਦਾ ਕੋਈ ਵੀ ਨੇੜੇ-ਤੇੜੇ ਲੱਗਦਾ, ਕੋਈ ਝਟਕਾ ਮਿਲਦਾ ਹੈ, ਤਾਂ ਤੁਹਾਡੇ ਉਹੀ ਸਾਰਾ ਕੁਝ ਟਰਾਮਾ ਟ੍ਰਿਗਰ ਹੋ ਜਾਂਦਾ, ਤੁਸੀਂ ਰਿਐਕਟ ਕਰਦੇ ਹੋ। ਉਹ ਤੋਂ ਥੋੜ੍ਹਾ ਜਿਹਾ ਉੱਤਰ ਕੇ ਨਾ, ਸ਼ਾਂਤੀ ਨਾਲ ਪਹਿਲਾਂ ਦੇਖੋ ਵੀ ਕੀ ਹੋ ਰਿਹਾ। ਬਲੇਮ ਗੇਮ 'ਚ ਨਾ ਪਾਓ, ਬਲੇਮ ਗੇਮ 'ਚ ਨਾ ਪਾਓ। ਹਾਂ, ਆਪਣੀ ਜ਼ਰੂਰਤ ਰੱਖੋ। ਤੁਸੀਂ ਸਿਰਫ਼ ਇਹ ਕਹਿ ਸਕਦੇ ਹੋ ਵੀ ਥਿਸ ਇਜ਼ ਹਾਊ ਆਈ ਫੈਲਟ। ਅਗਲੇ ਦੀ ਆਪਣੀ ਕਹਾਣੀ ਆ, ਕੋਈ ਵੀ ਆ, ਭਾਵੇਂ ਤੁਸੀਂ ਕੰਮ ਤੇ ਹੋ, ਉੱਥੇ ਰਿਲੇਸ਼ਨਸ਼ਿਪ ਆ, ਹਨਾ? ਬੱਚਿਆਂ ਦੇ ਨਾਲ ਰਿਲੇਸ਼ਨਸ਼ਿਪ ਆ, ਪੇਰੈਂਟਸ ਦੇ ਨਾਲ ਰਿਲੇਸ਼ਨਸ਼ਿਪ ਆ, ਭੈਣ-ਭਾਈ ਦੇ ਨਾਲ ਰਿਲੇਸ਼ਨਸ਼ਿਪ ਆ। ਮੈਂ ਮੋਸਟਲੀ ਗੱਲ ਮਤਲਬ ਦੂਜੇ ਇੰਟੀਮੇਟ ਰਿਲੇਸ਼ਨਸ਼ਿਪਸ ਦੀ ਆਈ ਗੈਸ ਉੱਥੋਂ ਕੰਟੈਕਸਟ ਤੋਂ ਸ਼ੁਰੂ ਕੀਤੀ ਸੀ, ਪਰ ਗੱਲ ਲਾਗੂ ਸਾਰੇ ਕਿਤੇ ਹੁੰਦੀ ਆ। ਤੇ ਵੀ ਆਪਣੇ ਆਪ 'ਚ ਦੇਖੋ, ਹਾਂ, ਜਿਹੜਾ ਸਮਾਂ ਨਾਲ ਲੰਘ ਗਿਆ ਤੁਸੀਂ ਉਹਨੂੰ ਬਦਲ ਨਹੀਂ ਸਕਦੇ। ਇਵੈਲੂਏਟ ਕਰ ਸਕਦੇ ਹੋ, ਇਹਨੂੰ ਇਨ ਰੈਟਰੋਸਪੈਕਟ, ਮੇਰੇ ਖਿਆਲ 'ਚ, ਪਰ ਉਹਨੂੰ ਬਦਲ ਨਹੀਂ ਸਕਦੇ, ਉਹ ਤਾਂ ਹੋ ਗਿਆ। ਇਟਸ ਇਨ ਦ ਪਾਸਟ ਆਲਰੈਡੀ। All you can take care of is your present and how you move forward. What is your next step? And for that, you have to work on your own healing. You have to practice some self compassion. If not all of a sudden, like ਵੀ ਤੁਸੀਂ ਬਿਲਕੁਲ ਤੁਹਾਨੂੰ ਐਂ ਲੱਗਦਾ ਵੀ ਨਹੀਂ, ਉਹ ਗਿਲਟ ਤੇ ਸ਼ੇਮ ਵੀ ਆ ਜਾਂਦੀ ਨਾ ਵੀ ਮੈਂ ਇੱਕਦਮ ਹੁਣ ਸਵਾਰਥੀ ਹੋ ਜਾ, ਕਿਉਂਕਿ ਤੁਹਾਡੀ ਆਦਤ ਨਹੀਂ ਹੈਗੀ। ਤੁਸੀਂ ਨਿਸਵਾਰਥ ਮਤਲਬ ਜਾਂ ਜੋ ਵੀ ਤੁਹਾਡਾ ਉਹ ਸੀਗਾ, ਹਨਾ? ਤੁਸੀਂ ਦੇਣਾ ਸਿੱਖਿਆ ਸੀਗਾ। ਤੇ ਉਹਦੇ ਲਈ ਹਾਂ, ਪਹਿਲਾਂ ਉਹੀ ਹੈ ਵੀ ਆਪਣੇ ਆਪ ਨੂੰ ਪਹਿਲਾਂ ਸਮਝੋ, ਮੈਨੂੰ ਸੋਚਣਾ ਪੈ ਰਿਹਾ ਵੀ ਮੈਂ ਕੀ ਕਹਿਣਾ ਚਾਹੁੰਦੀ ਹੈਗੀ। ਤੇ ਉਹਦੇ ਲਈ ਆਪਣੇ ਆਪ ਨੂੰ ਪਹਿਲਾਂ ਮਾਫ਼ੀ ਦੇਣੀ ਜ਼ਰੂਰੀ ਹੈ। ਜਦੋਂ ਆਪਾਂ ਆਹ ਚੀਜ਼ ਦੇ ਵਿੱਚ ਮੈਂ ਬੜਾ ਫਸੀ ਰਹੀ, ਅਜੇ ਵੀ ਕਿਤੇ-ਕਿਤੇ ਆ ਜਾਂਦੀ ਹੈ, ਜਦੋਂ ਕਿਤੇ ਕੁਝ ਦੇਖੋ, ਸੁਣੋ ਤਾਂ ਵੀ ਉਹ ਟਰਿਗਰ ਹੁੰਦਾ ਅਜੇ ਵੀ, ਕਿਉਂਕਿ ਪੂਰੀ ਤਰ੍ਹਾਂ ਆਬਵੀਅਸਲੀ ਵੀ ਹੀਲਿੰਗ ਇੱਕ ਦਿਨ ਦਾ ਕੰਮ ਨਹੀਂ ਹੈਗਾ। ਵੀ ਮੈਂ ਆਪਣੇ ਆਪ ਨਾਲ ਕਿਵੇਂ ਹੋਣ ਦਿੱਤਾ, ਆਹ ਬੜਾ ਵੱਡਾ ਸਵਾਲ ਹੁੰਦਾ। ਮੇਰੇ ਤੇ ਬੜਾ ਰਿਹਾ, ਬੜੇ ਸਾਲ ਬਹੁਤ ਸਟਰੋਂਗਲੀ ਰਿਹਾ। ਟਰਾਮਾ ਉਹਨਾਂ ਲੰਬਾ ਸੀਗਾ, ਉਹੋ ਜਿਹੇ ਹਾਲਾਤ ਸੀਗੇ। ਮੁੜ ਕੇ ਅਗਲਾ ਜਿਹਨੂੰ ਕਹਿ ਰਹੀ ਸੀਗੀ, ਉਹਨੇ ਵੀ ਉਹੀ ਮਤਲਬ ਰਿਪੀਟੀਟਿਵ ਸਾਈਕਲ, ਕਿਉਂਕਿ ਪਹਿਲਾਂ ਹੀਲਿੰਗ ਹੋਈ ਨਹੀਂ ਸੀਗੀ। ਰਿਪੀਟ ਹੋਇਆ ਸਾਈਕਲ, ਹੋਰ ਲੈਵਲ ਤੇ ਹੋਇਆ। ਤਾਂ ਉਹ ਇਹੀ ਹੈ ਵੀ ਕੋਈ ਤੁਹਾਡੇ ਨਾਲ ਕੀ ਕਰ ਰਿਹਾ, ਤੁਸੀਂ ਆਪਣੇ ਆਪ ਨਾਲ ਕਰੀ ਜਾ ਰਹੇ ਹੋਗੇ। ਲਾਈਕ ਯੂ ਆਰ ਨੋਟ ਗਿਵਿੰਗ yourself time to heal. You're not even prioritizing yourself. You're not loving yourself enough. ਤੁਸੀਂ ਆਪਣੇ ਆਪ ਤੇ ਕੰਮ ਹੀ ਨਹੀਂ ਕਰ ਰਹੇ, ਆਪਣੀ ਗਰੋਥ ਤੇ ਨਹੀਂ ਕੰਮ ਕਰ ਰਹੇ, ਤੁਹਾਨੂੰ ਇਹ ਨਹੀਂ ਪਤਾ ਤੁਹਾਨੂੰ ਕੀ ਪਸੰਦ ਆ। ਤੁਸੀਂ ਦੂਜੇ ਦੀ ਪਸੰਦ ਤੇ ਉਹ ਕਰਕੇ ਤੇ ਉੱਤੇ ਵੀ ਲੱਦ ਕੇ ਵੀ ਤੈਨੂੰ ਆਹ ਪਸੰਦ ਹੈ, ਹਨਾ? ਤੇ ਵੀ ਮੈਂ ਤੇਰੇ ਲਈ ਆਹ ਕਰਨਾ। ਕਿਉਂ? ਕਿਉਂ ਬਈ? ਪਹਿਲਾਂ ਆਪਣੇ ਆਪ ਤੇ ਦੇਖ ਲਓ। ਉਹਨੂੰ ਐਕਸਪ੍ਰੈਸ ਕਰਨਾ ਸਿੱਖੋ। ਜੇ ਤੁਹਾਨੂੰ ਲੱਗਦਾ ਹੈ ਵੀ ਇਹ ਤੁਹਾਡੇ ਦੇ ਵਿੱਚ ਉਹ ਹੈ, ਅ, ਪਹਿਲਾਂ-ਪਹਿਲਾਂ ਮੈਨੂੰ ਮਤਲਬ ਕਾਫ਼ੀ ਸਾਲ ਪਹਿਲਾਂ, ਆਫ ਕੋਰਸ ਆਈਮ ਵੇ ਮੋਰ grown up or aged or whatever the term would be, ਇਹ ਜਿਹਾ ਲੱਗਦਾ ਸੀ ਵੀ ਅਗਲਾ ਆਪਣੇ ਆਪ ਸਮਝ ਲੇ। ਵੀ ਯਾਰ ਅਗਲਾ ਕਿਵੇਂ ਦਿਮਾਗ ਪੜ੍ਹ ਲੂ, ਹੁਣ ਜਾਦੂ ਮੰਤਰ ਐਂ ਤਾਂ ਹੈ ਨੀਗਾ, ਹਨਾ? ਕੋਈ ਵੀ ਨਹੀਂ, ਹਨਾ? ਤੁਸੀਂ ਤੁਸੀਂ ਆਪਣੇ ਬੱਚੇ ਨਾਲ ਵੀ ਤੁਸੀਂ ਕਈ ਵਾਰੀ ਉਹ ਹੋ ਤੁਹਾਨੂੰ ਲੱਗਦਾ ਵੀ ਤੁਹਾਡਾ ਜਵਾਕ ਆਹ ਨਹੀਂ ਕਰ ਸਕਦਾ ਜਾਂ ਐ ਨਹੀਂ ਸੋਚਦਾ, ਉਹ ਕਰਦੇ ਨੇ, ਹਨਾ? ਜਦੋਂ ਕਿ ਤੁਹਾਨੂੰ ਲੱਗਦਾ ਨਾ ਵੀ ਮਾਵਾਂ ਨੂੰ ਸਭ ਕੁਝ ਪਤਾ ਹੋਣਾ ਹੋਣਾ ਚਾਹੀਦਾ ਜਾਂ ਹੁੰਦਾ, ਐਵੇਂ ਨਹੀਂ ਹੁੰਦਾ। ਹਾਂ, yeah, if you are observant, you will notice a few things, but if you're not, like, that should not be, like, held against you, right? And that should not be held against anybody else. If you want something, just freaking say something.
you know, say something. Figure out a way to learn. You're a grown person. Learn. Learn how to communicate. ਕਿਵੇਂ ਗੱਲ ਕਰਨੀ ਆ। ਪਰ ਉਹ ਜੇ ਤੁਸੀਂ ਆਪਣੇ ਆਪ ਤੇ ਪਹਿਲਾਂ ਕੰਮ ਨਹੀਂ ਕੀਤਾ, ਤਾਂ ਹਰ ਵੇਲੇ ਤੁਸੀਂ ਜਦੋਂ ਕਹਿਣ ਵੀ ਲੱਗੇ ਤੁਸੀਂ ਇਮੋਸ਼ਨਲ ਹੋਵੋਗੇ, ਥੋੜਾ ਰੋਣਾ ਨਿਕਲੂ। ਮੇਰਾ ਤਾਂ ਇਹੀ ਹੁੰਦਾ ਸੀਗਾ, ਵੀ ਇੱਥੇ ਹੀ ਨਾਲ ਦੀ ਨਾਲ ਟਿਪ, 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 ਟਿਪ ਹੰਝੂਆਂ ਦੀ ਬਰਸਾਤ ਹੋ ਜਾਣੀ ਹੈ ਨਾ, ਤੇ ਡੂੰਘੇ-ਡੂੰਘੇ ਜਿਹੇ ਗਾਣੇ ਸੁਣਨੇ ਸ਼ੁਰੂ ਕਰ ਦੇਣੇ। ਚਲੋ ਐਨੀਵੇਜ਼ ਉਹ ਵੀ ਹੁੰਦਾ ਚਲੋ, ਉਹ ਵੀ ਇੰਜੋਏ ਕਰੋ, ਉਹ ਵੀ ਹੈ ਨਾ ਜੂਸਿਸ ਜੇ ਕੱਢਣੇ ਨੇ ਕੱਢ ਲਓ 2 ਘੜੀ, ਪਰ ਤੁਸੀਂ ਗੱਲ ਇਹ ਹੈ ਵੀ ਇੱਥੋਂ ਅੱਗੇ ਕਿੱਥੇ ਜਾਣਾ ਹੈ? ਕਰਨਾ ਕੀ ਹੈਗਾ? ਵਾਟ ਡੂ ਯੂ ਵਾਂਟ? ਤਾਂ ਉਹਦੇ ਲਈ ਉਹੀ ਆ ਵੀ ਆਪਣੇ ਆਪ ਨੂੰ ਲੱਭਣਾ। ਇਹ ਇੱਕ ਦਿਨ 'ਚ ਇਹ ਨਹੀਂ ਹੋਣਾ ਵੀ ਤੁਹਾਨੂੰ ਐਂ ਲੱਗ ਜੂ ਵੀ ਮੈਂ ਇਹ ਹਾਂ। ਮੈਨੂੰ ਲੱਗਦਾ ਵੀ ਇਹ ਲਾਈਫ ਲੌਂਗ ਜਰਨੀ ਆ। ਬਟ ਯੂ ਹੈਵ ਟੂ ਸਟਾਰਟ ਸਮ ਪਲੇਸ ਐਂਡ ਫਰਸਟ ਆਫ ਆਲ ਯੂ ਹੈਵ ਟੂ learn how to forgive yourself for your own mistakes too. And for that, first you have to acknowledge, right? If you don't acknowledge anything, what are you going to forgive? ਸੋ ਇਹ ਦੇਖੋ ਕਿ ਵੀ ਤੁਹਾਨੂੰ ਕਿੱਥੇ ਲੱਗਦਾ ਵੀ ਤੁਹਾਡੇ ਤੋਂ ਵੀ ਕਿਹੜੇ ਮਿਸਸਟੈਪਸ ਜਾਂ ਕਿਵੇਂ ਵੀ ਕਰਕੇ ਉਹਨਾਂ ਦਾ ਮਤਲਬ ਰਿਗਰੈਟ ਦੇ ਵਿੱਚ ਫਸ ਕੇ ਤਾਂ ਕੁਝ ਹੁੰਦਾ ਨਹੀਂਗਾ। ਗੱਲ ਇਹ ਹੈ ਕਿ ਵੀ ਤੁਸੀਂ ਉਹਨੂੰ ਰਿਪੀਟ ਨਾ ਕਰੀ ਜਾਓ ਸਾਈਕਲ ਨੂੰ, ਤਾਂ ਉਹਦੇ ਲਈ ਐਟਲੀਸਟ ਉਹਨੂੰ ਐਕਨੋਲੇਜ ਕਰਨਾ, ਉਹ ਤੋਂ ਹੀਲ ਹੋਣਾ, ਫਿਰ ਤੁਸੀਂ ਅੱਗੇ ਤੁਰ ਸਕਦੇ ਹੋ। ਠੀਕ ਆ? ਗੱਲਬਾਤ ਮੇਰੀ ਆਪਣੇ ਆਪ ਨੂੰ ਹੀ ਕਹੀ ਜਾ ਰਹੀ ਹੈ ਵੀ ਠੀਕ ਆ। ਤੇ ਆਪਣੇ ਆਪ ਦੀ ਇੰਨੀ ਕੁ ਉਹ ਕਦਰ ਕਰਨੀ ਮੈਨੂੰ ਵੀ ਜਿਵੇਂ ਹੋ ਗਿਆ ਸੀ ਵੀ ਦ ਆਈ ਹੈਵ ਲੌਂਗ ਟਰਮ ਟਰਾਮਾ ਤੇ ਉਹ ਜਿਵੇਂ ਆਪਣੀ ਸੈਲਫ ਐਸਟੀਮ ਹੀ ਜਿਵੇਂ ਖਤਮ ਹੋ ਗਈ ਉਹਦੇ ਨਾਲ, ਬਹੁਤ ਲੈਵਲ ਤੇ। ਮਤਲਬ ਖਤਮ ਹੋ ਗਈ ਨਹੀਂ ਕਹਿ ਸਕਦੇ, ਜੇ ਖਤਮ ਹੋ ਗਈ ਹੁੰਦੀ ਤਾਂ ਸ਼ਾਇਦ ਵੀ ਦੁਬਾਰਾ ਰੀਬਾਊਂਡ ਕਰਨ ਨੂੰ ਬਹੁਤ ਔਖਾ ਹੋਣਾ ਸੀਗਾ। ਇੰਪੋਸੀਬਲ ਹੀ ਆਲਮੋਸਟ ਹੋ ਜਾਣਾ ਸੀਗਾ, ਮੈਨੂੰ ਐਂ ਲੱਗਦਾ। ਤੇ ਵੀ ਉਹ ਬਹੁਤ ਟੁੱਟ ਗਈ ਜਿਵੇਂ, ਬਹੁਤ ਲੈਵਲ ਤੇ। ਅਜੇ ਵੀ ਕਿਤੇ ਨਾ ਕਿਤੇ ਸ਼ਾਇਦ ਸਟਰਗਲ ਹੁੰਦੀ ਹੋਊਗੀ। I think this is what I'm doing, like to kind of work through all that too. But ਉਹ ਪਹਿਲਾਂ ਆਪਣੇ ਆਪ ਨੂੰ ਭਾਵੇਂ ਤੁਹਾਨੂੰ ਆਪਣੇ ਆਪ ਤੇ ਜੇ ਵਿਸ਼ਵਾਸ ਨਹੀਂ, ਆਪਣੇ ਆਪ ਨੂੰ ਕਹਿਣਾ ਸ਼ੁਰੂ ਕਰੋ that I'm worth it. ਮੈਂ ਤਾਂ ਘੈਂਟ ਆ ਭਾਈ, ਹਨਾ? ਇਹ ਇਹ ਰਿਪੀਟ ਕਰਨਾ ਮਤਲਬ ਮੈਨੂੰ ਐਂ ਲੱਗਦਾ ਵੀ ਰੋਜ਼ ਦਿਹਾੜੀ ਵੀ ਆਲਮੋਸਟ ਆਪਣੇ ਬ੍ਰੇਨ ਨੂੰ ਵੀ ਆਪਣਾ ਬ੍ਰੇਨ ਸਾਡਾ ਬ੍ਰੇਨ ਨਾ ਬੜਾ ਜਿਹੜਾ ਘਤਿੱਤ ਵਾਲਾ ਕੰਮ ਹੈ ਨਾ, ਘਤਿੱਤ ਵਾਲਾ ਪਾਸਾ ਜਿਹੜਾ ਪੁੱਠੇ ਪਾਸੇ ਜਿਹੜਾ ਥੱਲੇ ਨੂੰ ਲੈ ਕੇ ਜਾਂਦਾ ਸਾਨੂੰ, ਉਹ ਬੜਾ ਪਾਵਰਫੁਲ ਹੋ ਜਾਂਦਾ ਬੜੀ ਛੇਤੀ। ਆਪਾਂ ਉਸ ਪਾਸੇ ਬਹੁਤ ਡਿੱਗਦੇ ਆਂਗੇ ਤੇ ਉੱਤੇ ਥੋੜ੍ਹਾ ਜਿਹਾ ਕਾਬੂ ਕਰਨ ਲਈ ਤੁਹਾਨੂੰ ਆਲਮੋਸਟ ਲਾਈਕ ਉਹਦੇ ਅਗੇਂਸਟ ਵਰਬਲੀ ਕਹਿਣਾ ਪਊ ਵੀ ਤੂੰ ਚੁੱਪ ਕਰ, ਹਨਾ? ਉਹ ਜਿਹੜੀ ਨੈਗੇਟਿਵ ਥਿੰਕਿੰਗ ਹੈ ਨਾ, ਉਹਨੂੰ ਉਹ ਕਰਨਾ, ਚੁੱਪ ਕਰਾਉਣਾ ਬਹੁਤ ਜ਼ਰੂਰੀ ਆ ਤੇ ਔਖਾ ਵੀ ਆ, ਇੰਨਾ ਸੌਖਾ ਨੀ ਗਾ। ਬਟ ਯੂ ਵਿਲ ਹੈਵ ਟੂ। ਤੇ ਹੌਲੀ-ਹੌਲੀ ਮੈਨੂੰ ਲੱਗਦਾ ਵੀ ਤੁਸੀਂ ਆਪਣੇ ਪੈਸ਼ਨਸ ਵਗੈਰਾ ਲੱਭਣੇ, ਉਹ ਇੱਕ ਦਿਨ 'ਚ ਨਹੀਂ, ਤੁਸੀਂ ਇੱਕੋ ਦਿਨ ਐਂ ਨਾ ਕਰੋ ਕਿ ਵੀ ਆਹ ਸਾਰਾ ਇੱਕੋ ਦਿਨ 'ਚ ਐਂ ਹੋ ਜਾਊਗਾ, ਕੁਝ ਵੀ ਮਤਲਬ ਮੈਂ ਤਾਂ ਹੀ ਇਹਨੂੰ ਸਿਰਫ ਥੋੜ੍ਹੀਆਂ ਚੀਜ਼ਾਂ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਅੱਜ, ਕਿ ਕੋਈ ਲਾਈਕ with hopes that it will actually make sense. Uh, I know I've been, I think, all over the place with it. It's been like a thinking day. I'm not sure like if I'm being like very coherent with my thought process here. Uh, ਮੇਰਾ ਇੱਕ ਭਾਈ ਆ ਉਹ ਕਹਿੰਦਾ ਹੁੰਦਾ ਲਿਖੋ, ਇਹਨੂੰ ਲਿਖਣਾ ਸ਼ੁਰੂ ਕਰੋ, ਵੀ ਇਹਨੂੰ ਲਿਖੋ। ਕਹੂਗਾ ਭੈਣ ਲਿਖੋ ਇਹਦੇ ਬਾਰੇ, ਵੀ ਕੀ ਹੋ ਰਿਹਾ, ਹਨਾ? ਦਿਮਾਗ ਦੇ ਵਿੱਚ ਕੀ ਚੱਲ ਰਿਹਾ, ਤੇ ਮੈਂ ਉਸ ਚੀਜ਼ ਨੂੰ ਬਹੁਤ ਐਪਰੀਸ਼ੀਏਟ ਕਰਦੀ ਹਾਂ। ਮੈਥੋਂ ਜੇ ਲਿਖਿਆ ਨਹੀਂ ਜਾਂਦਾ, ਮੈਨੂੰ ਆਹ ਥੋੜ੍ਹਾ ਜਿਹਾ ਜ਼ਿਆਦਾ ਸਖਾਲਾ ਲੱਗਣਾ ਸ਼ੁਰੂ ਕੀਤਾ ਕਿ ਵੀ ਮੈਂ ਐਂ ਗੱਲ ਕਰ ਲੂੰ, ਆਪਣੇ ਆਪ ਨਾਲ ਹੀ ਗੱਲ ਹੈ ਇਹ। ਇਹਨੂੰ ਮੈਂ ਦੁਬਾਰਾ ਜੇ ਸੁਣੂਗੀ, ਕਿਤੇ ਜੇ ਮੇਰੀ ਹਿੰਮਤ ਹੋਈ ਵੀ ਆਪਣੇ ਆਪ ਨੂੰ ਕੈਮਰੇ ਤੇ ਸੁਣਨ ਦੀ, I'll do that I guess at some point in time, but ਅ, ਵੀ ਲਿਖੋ ਇੱਕ ਇਹਦੇ ਪਿੱਛੇ ਕੀ ਹੈ, ਹਨਾ? ਇਹਦੇ ਪਿੱਛੇ ਕੀ ਪਿਆ ਹੋਇਆ, ਸਾਡੇ ਰਿਐਕਸ਼ਨਸ ਦੇ ਪਿੱਛੇ ਕੀ ਪਿਆ ਹੋਇਆ ਹੈਗਾ। ਹਰੇਕ ਚੀਜ਼ ਦੇ ਪਿੱਛੇ ਕੁਛ ਨਾ ਕੁਛ ਤਾਂ ਹੈ। ਆਪਣਾ ਸਾਰਾ ਪਿੱਛੋਂ ਮੈਨੂੰ ਮੈਨੂੰ ਪੂਰਾ ਵਿਸ਼ਵਾਸ ਹੈ, ਇਹ ਵੀ ਥੋੜ੍ਹਾ ਐਬਸੋਲੂਟ ਹੋ ਗਈ, ਥੋੜ੍ਹੀ ਜ਼ਿਆਦਾ ਸਟਰੋਂਗ ਸਟੇਟਮੈਂਟ ਹੋ ਗਈ। ਵੀ ਕਾਫ਼ੀ ਹੱਦ ਤੱਕਰ ਵਿਸ਼ਵਾਸ ਹੈ ਕਿ ਸਾਡੇ ਬਚਪਨ ਤੋਂ ਆਉਂਦਾ, ਹਨਾ?
ਉੱਥੇ ਟੁੱਟੇ ਹੁੰਨੇ ਆਗੇ। ਟੁੱਟੇ ਵੀ ਮਾਪਿਆਂ ਹੱਥੋਂ, ਆਪਣਿਆਂ ਹੱਥੋਂ, ਕਿਸੇ ਭੈਣ-ਭਰਾ ਹੱਥੋਂ, ਚਾਚੇ-ਤਾਏ ਜੋ ਵੀ ਆ, ਹਨਾ? ਉੱਥੋਂ ਕਿਤੇ ਟੁੱਟਦੇ ਆ ਆਪਾਂ। ਉੱਥੇ ਵੀ ਮਾਫ਼ੀ ਦੇਣੀ ਕਿਤੇ ਨਾ ਕਿਤੇ ਤਾਂ ਮਾਫ਼ ਤਾਂ ਕਰਨਾ ਪਊਗਾ ਬਾਈ। ਜੇ ਮਾਫ਼ ਕਰੇ ਬਿਨਾਂ ਅੱਗੇ ਤੁਰਿਆ ਨਹੀਂ ਜਾਣਾ। ਮੈਨੂੰ ਲੱਗਦਾ ਉਹ ਫਸੀ ਰਹਿੰਦੀ ਆ ਹੱਡੀ, ਸੌਖਾ ਨੀਗਾ, ਰੋਜ਼ ਦਾ ਹੀ ਕੰਮ ਹੈ। ਕਿਸੇ ਵੇਲੇ ਐਂ ਵੀ ਹੁੰਦਾ ਉਹ ਜੇ ਬਵਾਲ ਚੱਕਣ ਲੱਗਦਾ ਵੀ ਤੁਸੀਂ ਹੋ ਗਏ, ਉਹ ਫੇਰ ਕਈ ਵਾਰ ਡਿੱਗਦੇ ਹੋ ਤੁਸੀਂ ਐਂਡ ਇਟਸ ਓਕੇ। You just it is what it is. You have to sometimes just accept it and move forward. That's the way it is. ਪਰ ਸਟਾਰਟ ਕਰੋ, ਕਹਿਣ ਦਾ ਮਤਲਬ ਅੱਜ ਦਾ ਦਿਨ ਇਹ ਹੈ ਕਿ ਵੀ ਸਟਾਰਟ ਕਰੋ। ਇਹਨੂੰ ਉਹਦੇ ਥੱਲੇ ਇੱਕ ਟਰਮ ਅੰਗਰੇਜ਼ੀ ਦੇ ਵਿੱਚ ਕੀ ਕਹਿੰਦੇ ਹੁੰਦੇ ਸੀਗੇ? ਪੁੱਟਿੰਗ ਇਟ ਅੰਡਰ ਦ ਰਗ। ਡੋਂਟ ਪੁੱਟ ਇਟ ਅੰਡਰ ਦ ਰਗ ਵੀ ਉੱਥੇ ਲੁਕੋਈ ਜੇ ਨਾ ਜਾਓ। ਜਿਵੇਂ ਹੁੰਦਾ ਨਾ ਵੀ ਕਿਸੇ ਪ੍ਰਾਹੁਣੇ ਨੇ ਆਉਣਾ, ਹਨਾ? ਕਿਸੇ ਦੇ ਸਾਹਮਣੇ ਤੁਸੀਂ ਸ਼ੋਅ ਜਿਹਾ ਕਰਦੇ ਨੇ ਵੀ ਆਪਾਂ ਸਾਰੇ ਬਹੁਤ ਸੈੱਟ ਆ, ਆਪਾਂ ਤਾਂ ਘੈਂਟ ਆ, ਵੈਲ ਪੁੱਟ ਟੁਗੇਦਰ ਆ ਤੇ ਆਪਾਂ ਸਾਰੇ ਕੱਪੜੇ-ਕੁੱਪੜੇ ਚੱਕ ਕੇ ਜਿਹੜੇ ਇੱਧਰ-ਉੱਧਰ ਖਿਲਰੇ ਹੁੰਦੇ ਨੇਗੇ ਜਾਂ ਕੋਈ ਵੀ, ਉਹ ਸਾਰੇ ਕਪਬੋਰਡਸ ਦੇ ਵਿੱਚ ਹਨਾ, ਅਲਮਾਰੀਆਂ ਦੇ ਵਿੱਚ ਧਰ ਦਿੰਦੇ, ਉਹ ਉੱਥੇ ਸਾਹਮਣੇ-ਸਾਹਮਣੇ ਸਾਫ਼ ਦਿਸਦਾ। ਇਹੀ ਆਪਾਂ ਇਮੋਸ਼ਨਸ ਨੂੰ ਕਰਦੇ ਆ ਮੇਰੇ ਖਿਆਲ 'ਚ। ਆਪਾਂ ਸਾਰੇ ਐਂ ਕਰਕੇ ਨਾ ਵੀ ਹਾਂ, ਵੀ ਜਿਵੇਂ ਪਤਾ ਨਹੀਂ ਅਸੀਂ ਬਹੁਤ ਘੈਂਟ ਆ, ਸੁਪਰ ਹਿਊਮਨ ਵਾਂਗੂ ਵੀ ਬਣਨ ਦੀ ਕੋਸ਼ਿਸ਼ ਦੇ ਵਿੱਚ ਜਾਂ ਆਪਣਾ ਮਤਲਬ ਘੈਂਟ ਬੰਦੇ ਪਤਾ ਨਹੀਂ ਉਹ ਵੀ ਈਗੋ ਦਾ ਇਸ਼ੂ ਹੋਣਾ ਕੋਈ, ਮੈਨੂੰ ਨਹੀਂ ਪਤਾ। ਉਹਨੂੰ ਆਪਾਂ ਹਨਾ ਇਮੋਸ਼ਨਸ ਨੂੰ ਇਹ ਪਰੇ ਰੱਖ ਦਿੰਦੇ ਆ। ਪਰ ਉਹ ਤਾਂ ਬਿਲਡ ਹੋਈ ਜਾਂਦਾ ਨਾ, ਉੱਥੇ ਪਤਾ ਨਹੀਂ ਫਿਰ ਉਹ ਤਾਂ ਐ ਵੀ ਨਹੀਂ ਹੈਗਾ ਵੀ ਕੱਲਾ ਬਿਲਡ ਵੀ ਸਾਡੇ ਰੱਖੇ ਤੋਂ ਹੁੰਦਾ ਹੈ। ਉਹਦੀਆਂ ਆਪਣੀਆਂ ਕਹਾਣੀਆਂ, ਉਹ ਆਪਣਾ ਆਪਣੇ ਕਿਰਦਾਰ ਬਣਾਉਣੇ ਸ਼ੁਰੂ ਕਰ ਦਿੰਦਾ ਉੱਥੇ ਤਾਂ ਆਪਣੀ ਉਹ ਜਿਹੜੇ ਹਿੰਦੀ ਨਾਟਕਾਂ ਵਾਂਗੂ ਹਨਾ, ਮੈਂ ਨੀ ਭਾਈ ਹੁਣ ਦੇਖਦੀ ਹੈਗੀ, ਪਹਿਲਾਂ ਦੇਖਦੀ ਹੁੰਦੀ ਸੀਗੀ। ਵੀ ਉਹ ਆਪਣੀਆਂ ਸਟੋਰੀਜ਼ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ ਉੱਥੇ। ਉੱਥੇ ਗੈਪਸ ਹੋਣੇ ਸ਼ੁਰੂ ਹੋ ਜਾਂਦੇ ਨੇ ਜਿੱਥੇ ਉੱਥੇ ਫਿਰ ਆਪਣਾ ਨਵਾਂ ਹਨਾ, ਨਵੀਂ ਬਿਲਡਿੰਗ ਉੱਥੇ ਤਿਆਰ ਹੋ ਗਈ। ਇਹ ਨਾ ਕਰੋ, ਇਹ ਨਾ ਕਰੋ। ਉਹਨੂੰ ਪ੍ਰੋਸੈਸ ਕਰਨ ਦੀ ਕੋਸ਼ਿਸ਼ ਕਰੋ। ਅ, ਜੋ ਵੀ ਹੋ ਰਿਹਾ ਹੈ ਉਹਨੂੰ ਦੇਖੋ, ਜੇ ਕੋਸ਼ਿਸ਼ ਕਰ ਸਕਦੇ ਹੋ ਲਿਖਣ ਦੀ, ਮੇਰੇ ਵਾਂਗੂ ਜੇ ਮੇਰਾ ਨਵਾਂ ਕੰਮ ਆ ਆਪਣੇ ਆਪ ਨੂੰ ਪ੍ਰੋਸੈਸ ਕਰਨ ਨੂੰ, ਮੈਥੋਂ ਲਿਖਿਆ ਨਹੀਂ ਜਾ ਰਿਹਾ, ਉੱਥੇ ਮੈਨੂੰ ਐ ਮੈਂਟਲ ਬਲੌਕ ਹੋ ਜਾਂਦਾ ਜਦੋਂ ਮੈਂ ਲਿਖਣ ਲੱਗਾ ਅੱਜ-ਕੱਲ੍ਹ। ਸੋ ਆਈਮ ਯੂਜਿੰਗ ਥਿਸ ਟੂ ਪ੍ਰੋਸੈਸ ਇਟ ਤੇ ਸੈਲਫ ਲਵ ਦੇ ਵਿੱਚ ਮੈਂ ਇੱਕ ਹੋਰ ਗੱਲ ਕਰੂੰ, ਜਿਹੜਾ ਆਪਣੀ ਹੈਲਥ ਆ, ਇਹ ਤੀਵੀਆਂ ਦੀ ਤਾਂ ਬਹੁਤ, ਸਾਡੀ ਤਾਂ ਬਹੁਤ ਮੈਂ ਕਹੂੰਗੀ ਗੰਦੀ ਆਦਤ ਆ। ਜੇ ਮੋਢਾ ਜਿਹਾ ਮਾਰ ਕੇ ਵੀ ਜੇ ਡਿੱਗੂ ਜਾਂ ਜਿਵੇਂ ਉਹ 'ਚ ਵੀ ਕੁਰਬਾਨੀ, ਉਹ 'ਚ ਵੀ ਫੀਲਿੰਗ ਜੀ ਲੈ ਜਾਣੀ ਵੀ ਸਿਹਤ ਖਰਾਬ ਆ ਤਾਂ ਵੀ ਉਹਨੂੰ ਧਿਆਨ ਨਾ ਰੱਖਣਾ, ਨੋਟ ਪੇਇੰਗ ਅਟੈਂਸ਼ਨ। ਜਦੋਂ ਆਪਾਂ ਨੂੰ ਮਤਲਬ ਉਹ ਐਂਗਜ਼ਾਇਟੀ ਜਾਂ ਡਿਪਰੈਸ਼ਨ ਦੇ ਵਿੱਚ ਲੋਕੀ ਖਾਂਦੇ ਜ਼ਿਆਦਾ ਨੇ, ਉੱਤੋਂ ਕੋਰਟੀਜ਼ੋਲ ਜ਼ਿਆਦਾ ਅੰਦਰ ਇੱਕ ਜਿਹੜਾ ਉਹ ਹਾਰਮੋਨ ਜਿਹਾ ਹਨਾ ਉਹ ਐਡ ਅਪ ਹੋ ਰਿਹਾ, ਹੋਰ ਹੈਲਥ ਇਸ਼ੂਜ਼ ਹੁੰਦੇ ਨੇ। ਲੇਡੀਜ਼ ਨੂੰ ਬਹੁਤ ਜ਼ਿਆਦਾ ਸਾਡੀ ਬੋਡੀ ਇਹੋ ਜਿਹੀ ਆ, ਸਾਡੇ ਐਜ਼ ਵੀ ਏਜ ਹਾਰਮੋਨਲ ਚੇਂਜਸ ਹੋਰ ਆਉਂਦੀਆਂ ਨੇ ਹਨਾ, ਉਹ ਐਡ ਅਪ ਕਰਦੀਆਂ ਨੇ ਇਸ਼ੂਜ਼ ਨੂੰ। ਪਰ ਉੱਤੋਂ ਤੁਸੀਂ ਆਪ ਵੀ ਐਫਰਟ ਨਾ ਕਰੋ, ਬਿਲਕੁਲ ਹੀ ਕਰਨਾ ਛੱਡ ਦੋ। I've done that. I know. I'm still working on it, like taking one step at a time. I'm not there yet. ਮੇਰਾ ਅਜੇ ਐਕਸਰਸਾਈਜ਼ ਵਗੈਰਾ ਦਾ ਕੋਈ ਐਡ ਨਹੀਂ ਹੋਇਆ, ਜਿਹੜਾ ਮੈਨੂੰ ਕਰਨ ਦੀ ਲੋੜ ਆ। But I'm working on it. Like mentally I'm working on it, right? ਤੇ ਅ, ਆਪਣੀ ਸਿਹਤ ਦਾ ਧਿਆਨ ਰੱਖਣਾ, ਕਿਉਂਕਿ ਜੇ ਤੁਹਾਡੀ ਸਿਹਤ ਨਹੀਂ ਨਾ ਠੀਕ ਹੈਗੀ, I think it's almost it makes it, at least for me, it makes it impossible for me to be in the right mindset. ਫਿਰ ਕੁਝ ਨਾ ਕੁਝ ਲਾਈਕ ਉਹ ਤਾਂ ਮਤਲਬ ਸਾਰਾ ਕੁਛ ਸਾਡੇ ਹੱਥ ਵੱਸ ਨਹੀਂ ਹੁੰਦਾ। ਬਿਮਾਰੀਆਂ ਦਾ ਕੀ ਪਤਾ ਕਿਹਨੂੰ ਕਿਹੜੀ ਲੱਗ ਜੇ ਹਨਾ, ਕਿਹੜੇ ਵੇਲੇ ਅੱਜ-ਕੱਲ੍ਹ ਤਾਂ ਨਹੀਂ ਪਤਾ ਲੱਗਦਾ। But at least like what are you doing about it? To at least kind of make an effort. ਮੇਰਾ ਹੁਣ ਅੱਜ-ਕੱਲ੍ਹ ਲੱਗਿਆ ਹੋਇਆ ਹੈ ਕਿ ਮੈਨੂੰ ਭਾਰ ਘਟਾਉਣ ਦੀ ਲੋੜ ਆ, because that's impacting my blood pressure. Uh, I mean, blood pressure issues are like related to some other things too, but like part of that is I'm a little bit overweight, according to my height. They, I'm failing many times in that. They sometimes I'm being successful, like you know, ਕਰੀ ਜਾਨੀ ਹੈਗੀ ਮੈਂ ਚੇਂਜਸ ਹੌਲੀ-ਹੌਲੀ ਕਰ ਰਹੀ ਹੈਗੀ। ਤੇ ਬੀਇੰਗ ਓਕੇ ਵਿਦ ਦੈਟ, ਜਦੋਂ ਤੁਸੀਂ ਆਲਮੋਸਟ ਇਹਨੂੰ ਉਹ ਕਰਦੇ ਹੋਗੇ, ਤੁਸੀਂ ਡਿੱਗਦੇ ਹੋ, ਤੁਸੀਂ ਇੱਕਦਮ ਬਹੁਤ ਜ਼ਿਆਦਾ ਖਾ ਲੈਂਦੇ ਹੋ ਸਟ੍ਰੈਸ ਦੇ ਵਿੱਚ ਜਾਂ ਡਿਸਟ੍ਰੈਸ ਕਰਕੇ ਜਾਂ ਉਦਾਂ ਹੀ ਜਿਵੇਂ ਵੀ ਲਾਈਕ ਗਿਵ ਅਪ ਜਿਹਦੇ ਉਹਦੇ ਵਿੱਚ ਹੁੰਦੇ ਹੋਗੇ, ਬੀ ਓਕੇ ਵਿਦ ਦੈਟ ਟੂ।
ਪਰ ਡੇ ਟੂ ਡੇ ਕੰਪਲੀਟਲੀ ਨਾ ਉਹ ਕਰੋ ਕਿ ਵੀ ਹਾਂ, ਵੀ ਅੱਜ ਮੈਥੋਂ ਆਹ ਹੋ ਗਿਆ ਵੀ ਹੁਣ ਜਿਵੇਂ ਵੀ ਆਲਮੋਸਟ ਜਿਵੇਂ ਫੂਡ ਰੀਲੈਪਸ ਹੋ ਗਿਆ ਤਾਂ ਵੀ ਹੁਣ ਬਸ ਖਤਮ ਹੋ ਗਿਆ ਵੀ ਮੈਂ ਕਰ ਹੀ ਨਹੀਂ ਸਕਦੀ। ਤਾਂ ਨਹੀਂ, ਮੈਂ ਕੋਸ਼ਿਸ਼ ਕਰ ਰਹੀ ਹਾਂ। ਤਾਂ ਗੋਲ ਹੈ ਉਹ 5 ਕੁ ਕਿਲੋ ਘਟਾਉਣ ਦਾ। ਅ, ਦੇਖੋ ਕਦੋਂ ਹੁੰਦਾ ਤੇ ਉਹ ਉਹ ਜ਼ਰੂਰੀ ਆ, ਉਹ ਜ਼ਰੂਰੀ ਆ ਕਿਉਂਕਿ ਜੇ ਤੁਸੀਂ ਤੁਹਾਡੀ ਹੈਲਥ ਨਹੀਂ ਠੀਕ, ਤੁਸੀਂ ਆਪਣੇ ਨਿਊਟ੍ਰੀਸ਼ਨ ਨਹੀਂ ਤੁਹਾਡਾ ਠੀਕ, ਤੁਹਾਡੀ ਹਾਈਡ੍ਰੇਸ਼ਨ ਨਹੀਂ ਠੀਕ, ਸਾਰੀ ਮੈਂਟਲ ਹੈਲਥ ਤੇ ਉਹ ਪਾਉਂਦੀ ਆ ਉਹ। ਇਟ ਡਜ਼, ਇਟ ਜਸਟ ਡਜ਼, ਯੂ ਨੋ, ਲੁੱਕ ਇਟ ਅਪ ਇਫ ਯੂ ਵਾਂਟ ਟੂ। ਥੋੜ੍ਹਾ ਜਿਹਾ ਵੀ ਰਿਸਰਚ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਵਿੱਚ ਤੁਸੀਂ ਆਪਣਾ ਖਾਣ-ਪੀਣ ਦਾ ਨਹੀਂ ਠੀਕ ਰੱਖ ਰਹੇ, ਤੁਸੀਂ ਆਪਣਾ ਹੈ ਨਾ, ਸੌਣ ਦਾ ਨਹੀਂ ਠੀਕ ਰੱਖ ਰਹੇ। If you're not sleeping enough, and if you're not drinking enough water, like basic water. I'm not talking about pop soda and all that stuff, but just like actual fluids. ਤੇ ਬਿਹਾਰ ਵਾਲੇ ਜੰਕ ਫੂਡ ਆ ਤੁਹਾਡਾ, ਉਹ ਥੋੜੀ ਸਿਹਤ ਤੇ ਮੈਂਟਲ ਹੈਲਥ ਤੇ ਤੁਹਾਡੇ ਤੇ ਇੰਪੈਕਟ ਪਾਊਗਾ ਹੀ ਪਾਊਗਾ। Exercise is a big part of it, and that's lacking big time, and that's my goal to kind of incorporate that. I'll talk about it when I actually do incorporate and make some success in that. ਤੇ ਡੇ ਟੂ ਡੇ ਆ, ਸ਼ੁਰੂ ਕਰੋ, ਹੋਊਗਾ। ਜਿਹੜਾ ਆਪਣੇ ਆਪ ਪ੍ਰਤੀ ਵੀ ਜਿਹੜਾ ਤੁਸੀਂ ਉਹ ਜਿਹਨੂੰ ਮੈਂ ਸੈਲਫ ਲਵ ਕਹਿ ਰਹੀ ਹਾਂਗੀ। ਸੋ ਟੇਕਿੰਗ ਕੇਅਰ ਆਫ ਯੂਰ ਨਿਊਟ੍ਰੀਸ਼ਨ, ਯੂਰ ਐਕਸਰਸਾਈਜ਼, ਯੂਰ ਹਾਈਡ੍ਰੇਸ਼ਨ, ਯੂਰ ਸਲੀਪ ਐਂਡ ਪੁਟਿੰਗ ਬਾਉਂਡਰੀਜ਼ ਅਪ। ਕੋਈ ਤੁਹਾਡੇ ਨਾਲ ਕਿਵੇਂ ਗੱਲ ਕਰਦਾ ਹੈ ਨਾ, ਕੋਈ ਵੀ ਆ, ਉੱਥੇ ਭਾਵੇਂ ਤੁਹਾਡਾ ਜਵਾਕ ਆ, ਠੀਕ ਆ, ਭੈਣ ਭਾਈ ਆ, ਕੋਈ ਰਿਸ਼ਤੇਦਾਰੀ ਚੋਂ ਆ, ਤੁਹਾਡਾ ਪਾਰਟਨਰ ਆ, ਜੇ ਉਹ ਠੀਕ ਤਰੀਕੇ ਨਾਲ ਤੁਹਾਡੇ ਨਾਲ ਨਹੀਂ ਗੱਲ ਕਰ ਰਹੇ, ਯੂ ਨੀਡ ਟੂ ਬੀ ਏਬਲ ਟੂ ਕਾਈਂਡ ਆਫ ਸੇ, ਯੂ ਨੋ ਵਾਟ, ਲੈਟਸ ਜਸਟ ਟੇਕ ਅ ਸਟੈਪ ਬੈਕ। ਇਹ ਆਪਾਂ ਵੀ ਮੈਂ ਐਪਰੀਸ਼ੀਏਟ ਨਹੀਂ ਕਰਦੀ ਜਾਂ ਕਰਦਾ ਜੇ ਬੰਦਾ ਹੈ ਕੋਈ, ਆਪਣੇ ਇਮੋਸ਼ਨਸ ਨੂੰ ਚੈੱਕ ਦੇ ਵਿੱਚ ਰੱਖ ਕੇ, ਕਿਉਂਕਿ ਬਲੋ ਅਪ ਜਦੋਂ ਆਪਾਂ ਹੁੰਨੇ ਆ ਉਹਦੇ ਵਿੱਚ ਤਾਂ ਮੇਰੇ ਐਕਸਪੀਰੀਅੰਸ ਦੇ ਵਿੱਚੋਂ ਤਾਂ ਕੱਖ ਨਹੀਂ ਨਿਕਲਦਾ। ਹੋ ਜਾਂਦਾ, ਠੀਕ ਆ, ਆਪਾਂ ਹਿਊਮਨ ਬੀਇੰਗ ਆ, ਪਰ ਇਟ ਡਜ਼ਨਟ ਗੋ ਐਨੀਵੇਅਰ, ਦੈਨ ਦ ਅਦਰ ਪਰਸਨ ਸ਼ਟਸ ਡਾਊਨ। ਫਿਰ ਉਹ ਤਾਂ ਫੇਰ ਉਹੀ ਇੱਕ ਦੂਜੇ ਤੇ ਚਿੱਕੜ ਸਿੱਟੀ ਜਾਓ, ਕੀ ਫਾਇਦਾ? ਵੀ ਕਿਸੇ ਨੂੰ ਸਮਝਣ ਲਈ, ਕਿਸੇ ਵੀ ਚੀਜ਼ ਤੇ ਜਾਂ ਕਿਸੇ ਰਿਸ਼ਤੇ ਤੇ ਕੰਮ ਕਰਨ ਲਈ, ਉਸ ਤੋਂ ਪਹਿਲਾਂ ਤੁਹਾਨੂੰ ਆਪਣੇ ਆਪ ਨੂੰ ਸਮਝਣ ਦੀ ਬਹੁਤ ਲੋੜ ਆ। ਐਕਸਕਿਊਜ਼ਿਜ਼ ਨਾ ਬਣਾਓ, ਇੱਕ ਆਹ ਚੀਜ਼ ਆ, ਆਪਣੇ ਆਪ ਲਈ ਐਕਸਕਿਊਜ਼ਿਜ਼ ਨਾ ਬਣਾਓ। ਦੂਜੇ ਨੂੰ ਘੜੀ ਦੀ ਘੜੀ ਛੱਡ ਦਿਓ ਵੀ ਅਗਲਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਅਗਲੇ ਦੀ ਯੂ ਕਾਂਟ ਕੰਟਰੋਲ ਅਦਰ ਪਰਸਨਸ ਲਾਈਕ ਪਰਸੈਪਸ਼ਨ, ਦੇਅਰ ਐਕਸ਼ਨਸ, ਨਨ ਆਫ ਇਟ। ਪਰ ਤੁਹਾਨੂੰ ਆਪਣੇ ਆਪ ਤੇ ਸੈਲਫ ਕੰਟਰੋਲ ਹੋਣਾ ਜ਼ਰੂਰੀ ਆ। ਉੱਥੇ ਕੰਮ ਕਰੋ। ਆਪਣੇ ਆਪ ਤੇ ਦੇਖੋ ਵੀ ਆਹ ਜਿਹੜੀ ਗੱਲ ਕਹਿਣ ਲੱਗੇ ਆ ਜਾਂ ਕਹਿਣ ਲੱਗੀ ਹਨਾ ਵੀ ਇਹ ਜ਼ਰੂਰੀ ਆ? ਇਹਦਾ ਕੀ ਮਤਲਬ, ਇਹ ਕਿੱਥੇ ਜਾਂਦੀ ਹੈ ਗੱਲ? ਜਾਂ ਮੈਂ ਰਿਐਕਟ ਕਰਾਂ ਜਾਂ ਉੱਚਾ ਬੋਲ ਬੋਲਾਂ। ਵਾਟਸ ਦ ਮੀਨਿੰਗ ਆਫ ਥੈਟ? ਵਾਟ ਇਜ਼ ਦ ਪਰਪਸ ਆਫ ਥੈਟ? ਲਾਈਕ ਗੋਲ ਕੀ ਆ? ਜਾਣਾ ਕਿੱਥੇ ਆ? ਲਾਈਕ ਵਾਟ ਆਰ ਯੂ ਟਰਾਈਂਗ ਟੂ ਅਚੀਵ ਵਿਦ ਥੈਟ ਕਨਵਰਸੇਸ਼ਨ? ਵਾਟਐਵਰ ਯੂ ਆਰ ਟਰਾਈਂਗ ਟੂ ਸੇ, ਵਾਟ ਇਜ਼ ਦ ਪਰਪਸ ਆਫ ਇਟ? ਜਿਵੇਂ ਮੇਰਾ ਅੱਜ ਦਾ ਟੋਪਿਕ ਹੀ ਜਿਹੜਾ ਲੈ ਕੇ ਚੱਲੇ ਆ ਵੀ ਇਹ ਥੋੜ੍ਹਾ ਜਿਹਾ ਸੈਲਫ ਲਵ ਨੂੰ ਇੰਟਰੋਡਿਊਸ ਕਰਨਾ ਹੀ ਆ ਇਹਦੇ ਵਿੱਚ। ਕਿਉਂਕਿ ਉਹ ਜ਼ਰੂਰੀ ਆ। ਕਿਸੇ ਵੀ ਹੋਰ ਰਿਸ਼ਤੇ ਨੂੰ ਬਣਾ ਕੇ ਰੱਖਣ ਜਾਂ ਬਿਲਡ ਅਪ ਕਰਨ ਤੋਂ ਪਹਿਲਾਂ ਤੁਹਾਡਾ ਆਪਣੇ ਆਪ ਨਾਲ ਜਿਹੜਾ ਰਿਸ਼ਤਾ, ਉਹਨੂੰ ਠੀਕ ਕਰਨ ਦੀ ਲੋੜ ਆ। ਸਮਝਦੇ? ਵੀ ਇਹ ਜਦ ਤੱਕ ਇਹ ਨਹੀਂ ਠੀਕ ਹੁੰਦਾ ਨਾ, ਮੈਂ ਤਾਂ ਆਪਣੇ ਆਪ ਨੂੰ ਬਹੁਤ ਪਸੰਦ ਕਰਦੀ ਹਾਂ। ਮੈਂ ਤਾਂ ਬਹੁਤ ਘੈਂਟ ਆ। ਮੈਨੂੰ ਹੌਲੀ-ਹੌਲੀ ਪਤਾ ਲੱਗਿਆ ਮੈਂ ਬਹੁਤ ਘੈਂਟ ਆ। ਪਹਿਲਾਂ ਹੀ ਪਤਾ ਸੀ, ਫਿਰ ਉਲਝ ਗਈ ਸੀਗੀ। ਐਵੇਂ ਹੀ ਚੱਕਰਾਂ 'ਚ ਪੈ ਗਏ। ਉਹ ਹੌਲੀ-ਹੌਲੀ ਪਤਾ ਲੱਗਿਆ ਨਹੀਂ-ਨਹੀਂ ਬਾਈ, ਆਪਣੇ ਆਪ 'ਚ ਤੁਸੀਂ ਉਹ ਆਪਣੀ ਸੈਲਫ ਰਿਸਪੈਕਟ ਨਾ ਗਵਾਓ। ਕਿਸੇ ਹੋਰ ਨੂੰ ਖੁਸ਼ ਕਰਨ ਦੇ ਚੱਕਰਾਂ 'ਚ ਜਾਂ ਦੁਨੀਆ ਨੂੰ ਖੁਸ਼ ਕਰਨ ਦੇ ਚੱਕਰਾਂ 'ਚ, ਨਾ, that's not worth it, no. Then you stop like no, you end up being a bitter person then I think. ਰਿਜ਼ੈਂਟਮੈਂਟ ਹੋ ਜਾਂਦੀ ਆ ਫਿਰ। ਜੇ ਤੁਸੀਂ ਕਰੀ ਜਾਓ, ਅਗਲੇ ਤੋਂ ਤੁਹਾਨੂੰ ਉਹ ਰਿਸਪੌਂਸ ਨਹੀਂ ਮਿਲ ਰਿਹਾ। ਇੱਕ ਪਾਸੇ ਤਾਂ ਤੁਸੀਂ ਕਰ ਰਹੇ ਹੋ ਵੀ ਪਤਾ ਨਹੀਂ ਵੀ ਤੁਸੀਂ ਬਹੁਤ ਘੈਂਟ ਹੋ, ਪਰ ਫਿਰ ਤੁਸੀਂ ਰਿਸਪੌਂਸ ਵੀ ਪਾ ਰਹੇ ਹੋ, ਪਰ ਰਿਸਪੌਂਸ ਤਾਂ ਅਗਲੇ ਦੀ ਉਹ ਹੈ, ਮਰਜ਼ੀ ਆ, ਉਹ ਦਵੇ ਨਾ ਦਵੇ।
ਜੇ ਤੁਸੀਂ ਜਿਵੇਂ ਕਿਸੇ ਦੀ ਮਦਦ ਕਰਦੇ ਹੋ ਫਾਈਨੈਂਸ਼ੀਅਲੀ ਕਿਸੇ ਰਿਸ਼ਤੇਦਾਰ ਦੀ, ਫਿਰ ਮੁੜ ਕੇ ਵੀ ਮੈਂ ਤੇਰੇ ਲਈ ਆਹ ਕੀਤਾ। ਉਹ ਨਹੀਂ ਵੀ ਤੁਹਾਡੀ ਮਰਜ਼ੀ ਸੀ, ਤੁਸੀਂ ਦਿੱਤਾ, ਹਨਾ? ਉਹ ਦੇ ਤਾਂ ਜਾਣ ਦਿਓ ਫਿਰ। ਉਵੇਂ ਹੀ ਰਿਸ਼ਤਿਆਂ ਦੇ ਵਿੱਚ ਫਿਰ ਆਈ ਡੋਨਟ ਨੋ ਡਜ਼ ਦੈਟ ਮੇਕ ਸੈਂਸ? ਵੀ ਉਹਨੂੰ ਆਪਣੇ ਆਪ ਨੂੰ ਇੰਨਾ ਨਾ ਦਿਓ, ਇੰਨਾ ਡਿੱਗ-ਡਿੱਗ ਕੇ ਨਾ ਦਿਓ ਕਿ ਵੀ ਤੁਸੀਂ ਮੁੜ ਕੇ ਅਗਲੇ ਪ੍ਰਤੀ ਹੀ ਕੌੜੇ ਹੋ ਜਾਓ। ਤੁਹਾਡੇ ਅੰਦਰ ਮਤਲਬ ਰਿਜ਼ੈਂਟਮੈਂਟ ਇੰਨੀ ਪੈਦਾ ਹੋ ਜੇ ਅਗਲੇ ਪ੍ਰਤੀ ਕਿ ਵੀ ਇਹ ਬੰਦਾ ਜਾਂ ਬੰਦੀ ਬਹੁਤ ਉਹ ਆ, ਗਿਰੇ ਹੋਏ ਆ ਵੀ ਇਹਨਾਂ ਨੇ ਸਾਡੀ ਕਦਰ ਨਹੀਂ ਕੀਤੀ। ਬਈ ਤੁਹਾਡੀ ਤੁਸੀਂ ਆਪ ਨਹੀਂ ਕਦਰ ਕਰਦੇ, ਤੁਹਾਡਾ ਕੋਈ ਕੀ ਕਰੂਗਾ ਕਦਰ? ਆਪਣੀ ਕਦਰ ਕਰਨੀ ਤਾਂ ਪਹਿਲਾਂ ਸਿੱਖ ਲਓ। ਆਪਾਂ ਨੂੰ ਦੱਸਿਆ ਨਹੀਂ ਜਾਂਦਾ, ਆਪਾਂ ਨੂੰ ਕੋਈ ਨਹੀਂ ਦੱਸਦਾ। ਮੈਂ ਇਸ ਚੀਜ਼ ਨੂੰ ਡਿਫਰੈਂਸ਼ੀਏਟ ਕਰਨਾ ਕਿ being humble and having humility is different than just being a doormat, okay? There's a line, there's a line. Learn the difference. ਤੇ ਆਪਣੇ ਆਪ ਨੂੰ ਪ੍ਰਾਇਓਰਟਾਈਜ਼ ਕਰਨ ਦਾ ਮਤਲਬ ਆਪਾਂ ਉਹ ਵੀ ਕਹਿ ਰਹੇ ਹਾਂ ਕਿ ਇਹ ਨਹੀਂ ਕਿ ਵੀ ਤੁਸੀਂ ਹੰਕਾਰੀ ਹੋ ਜਾਣਾ ਦੂਜਿਆਂ ਨੂੰ ਲਾਈਕ ਡੋਂਟ ਪੁੱਟ ਅਦਰ ਪੀਪਲ ਡਾਊਨ, ਨੋ। ਡੋਂਟ ਟਰਾਈ ਟੂ ਬਿਲਡ yourself up by putting other person down. No, that's not healthy. ਆਪਣੀ ਉਂਝ ਗਰੋਥ ਤੇ ਕੰਮ ਕਰੋ, ਠੀਕ ਆ? ਤੇ ਜੇ ਕਿਸੇ ਦੇ ਨਾਲ ਤੁਹਾਨੂੰ ਐਂ ਲੱਗ ਰਿਹਾ ਕਿ ਵੀ ਤੁਹਾਡੀ ਸੈਲਫ ਰਿਸਪੈਕਟ ਮਤਲਬ ਜਾ ਰਹੀ ਹੈ, ਤਾਂ ਦੇਖੋ ਵੀ ਕਿਉਂ? ਵਾਈ ਆਰ ਯੂ ਦੇਅਰ? ਤੁਸੀਂ ਉਸ ਥਾਂ ਤੇ ਕਿਉਂ? ਤੁਸੀਂ ਕਿਉਂ ਨਹੀਂ ਮੂਵ ਹੋ ਰਹੇ ਫਿਰ ਉੱਥੋਂ? ਵਾਟਸ ਸਟਾਪਿੰਗ ਯੂ? ਬਹਾਨੇ ਨਾ ਬਣਾਓ ਉਸ ਵੇਲੇ, ਬਹਾਨੇ ਨਾ ਬਣਾਓ। ਲੁਕੋ ਨਾ, ਕਿਸੇ ਚੀਜ਼ ਪਿੱਛੇ ਨਾ ਲੁਕੋ। ਤੇ ਇੱਥੇ ਮੈਂ ਜਦੋਂ ਰੈਪ ਅਪ ਕਰਨ ਤੋਂ ਪਹਿਲਾਂ ਉਹਦੀ ਗੱਲ ਕਰੂੰ ਕਿ ਵੀ ਜਿਹੜਾ ਖਾਸ ਕਰ ਮੈਰਿਡ ਰਿਲੇਸ਼ਨਸ਼ਿਪ ਨੇ, ਮੈਂ ਬਹੁਤ ਚਿਰ ਬੱਚਿਆਂ ਪਿੱਛੇ ਮਤਲਬ ਉਦੋਂ ਇੰਨਾ ਕੁ ਹੀ ਪਤਾ ਸੀਗਾ, ਬੱਚਿਆਂ ਪਿੱਛੇ ਲੁਕ ਜਾਣਾ। ਲੁਕ ਜਾਣਾ ਮੈਂ ਤਾਂ ਕਹਿ ਰਹੀ ਹਾਂ ਕਿ ਵੀ ਮੈਂ ਆਪਣੇ ਆਪ ਤੇ ਮੈਂ ਕਹਿ ਸਕਦੀ ਹਾਂ, ਮੈਂ ਆਪਣੀ ਗੱਲ ਕਰ ਰਹੀ ਹਾਂ। ਵੀ ਉੱਥੇ ਐਂ ਲੱਗਦਾ ਸੀਗਾ ਵੀ ਆਪਾਂ ਨੂੰ ਐਂ ਲੱਗਦਾ ਵੀ ਬੱਚਿਆਂ ਪਿੱਛੇ ਕਰ ਰਹੇ ਹਾਂ, ਵੀ ਉਹਨਾਂ ਲਈ ਆਹ ਸਾਰਾ ਕੁਝ ਇਕੱਠਾ ਰੱਖਣਾ। ਪਰ ਤੁਸੀਂ ਇੰਨੇ ਅਨਹੈਲਥੀ ਹੁੰਨੇ ਹੋ ਤੇ ਉਹ ਬੱਚਿਆਂ ਦਾ ਨੁਕਸਾਨ ਹੋ ਰਿਹਾ ਹੁੰਦਾ ਹੈ। ਦੇ ਆਰ ਵਾਚਿੰਗ that unhealthy interaction all the time. That emptiness. Is that the example you want to set for your children? ਕਿ ਖਾਲੀ ਹੁੰਦੇ ਨੇ। ਇਹ ਤਾਂ ਇੰਨੇ ਸੋਹਣੇ ਰਿਸ਼ਤੇ ਹੁੰਦੇ ਨੇ, ਜਿਹੜੇ ਇੰਟੀਮੇਟ ਰਿਸ਼ਤੇ ਹੁੰਦੇ ਨੇਗੇ, ਜਿਹੜੇ ਜੋੜਿਆਂ ਦੇ ਹੁੰਦੇ ਨੇ, ਆਪਸ 'ਚ ਪਿਆਰ ਵਾਲੇ ਹੁੰਦੇ ਨੇ, ਬੰਦੇ-ਤੀਵੀਂ ਦੇ ਹੁੰਦੇ ਨੇ। ਜਿਹੜੇ ਵੀ ਅੱਜ-ਕੱਲ੍ਹ ਬੰਦੇ-ਬੰਦੇ ਦੇ, ਤੀਵੀਂ-ਤੀਵੀਂ ਦੇ, ਜਿਵੇਂ ਵੀ ਆ, ਹਨਾ? ਜਿਹਦਾ ਵੀ ਹੈ ਜਿਹਦੇ ਨਾਲ ਨੇੜਤਾ ਵਾਲਾ ਰਿਸ਼ਤਾ। ਉਹ ਉਹ ਬੱਚੇ ਨੂੰ ਜੇ ਐਂ ਲੱਗੇ ਵੀ ਇਹ ਐਂ ਬੋਝ ਮੈਂ ਵੀ ਢੋਣਾ ਹੈ ਕੋਈ ਫਾਇਦਾ ਉਹਦਾ? ਮੈਨੂੰ ਤਾਂ ਨੀ ਲੱਗਦਾ। ਮੈਨੂੰ ਲੱਗਦਾ ਵੀ ਮੈਨੂੰ ਰੈਪ ਅਪ ਕਰਨਾ ਚਾਹੀਦਾ, ਇਹ ਗੱਲਬਾਤ ਨੂੰ। Do I wanna say something else? No, I think that's enough. I can build on it maybe next time and talk more. ਤੇ ਟਰਾਮਾ ਦੀ ਮੈਂ ਗੱਲ ਕਰੂੰਗੀ, ਇਹ ਥੋੜ੍ਹੀ ਜਿਹੀ ਇੱਕ ਗੱਲ ਟਰਾਮਾ ਦੀ ਮੈਂ ਕਰੂੰਗੀ ਕਿ ਥੋੜ੍ਹਾ ਜਿਹਾ ਬ੍ਰੇਨ ਨੂੰ ਸਮਝੋ ਉਹਦੇ ਵਿੱਚ। ਟਰਾਮਾ ਦੀ ਇੱਕ ਗੱਲ ਕਰੂੰਗੀ ਕਿ ਉਹਦੇ ਵਿੱਚ ਐਵੇਂ ਹੁੰਦਾ ਕਿ ਜਦੋਂ ਤੁਸੀਂ ਕਿਸੇ ਸਦਮੇ ਦੇ ਵਿੱਚੋਂ ਨਿਕਲਦੇ ਹੋ, ਤਾਂ ਹਰੇਕ ਨਾਲ ਨਹੀਂ ਇਹ ਹੁੰਦਾ ਉਵੇਂ ਵੀ ਕੋਈ ਸਦਮੇ 'ਚੋਂ ਨਿਕਲਿਆ ਤੇ ਵੀ ਉਹਨੂੰ ਪੋਸਟ ਟਰਾਮੈਟਿਕ ਸਟ੍ਰੈਸ ਡਿਸਆਰਡਰ ਵਗੈਰਾ ਹੋ ਜੇ। ਬਹੁਤ ਨੂੰ ਨਹੀਂ ਹੁੰਦਾ, ਪਰ ਕੁਝ ਨੂੰ ਇਹ ਹੁੰਦਾ। ਉਹਦੀ ਉਦਾਹਰਨ ਐਵੇਂ ਹੋਈ ਕਿ ਵੀ ਤੁਹਾਨੂੰ ਇੱਕਦਮ ਕੋਈ ਜਾਨਲੇਵਾ ਜਾਂ ਕੋਈ ਇਹੋ ਜਿਹੇ ਦੁਰਘਟਨਾ ਦੇ ਵਿੱਚ ਤੁਸੀਂ ਹੋਏ ਵੀ ਤੁਸੀਂ ਬਚ ਗਏ, ਪਰ ਤੁਹਾਡੀ ਬਾਡੀ ਨੇ ਉਸ ਵੇਲੇ ਜੋ ਵੀ ਪ੍ਰੋਡਿਊਸ ਕੀਤਾ ਤੇ ਉਹ ਤੁਸੀਂ ਯੀਅਰਸ ਆਫਟਰ ਅ, ਤੁਸੀਂ ਉਹੋ ਜਿਹੀ ਚੀਜ਼ ਦੇ ਨੇੜੇ ਜਾਂਦੇ ਹੋ ਜਾਂ ਕਿਵੇਂ, ਉਹ ਤੁਹਾਨੂੰ ਫੇਰ ਟ੍ਰਿਗਰ ਕਰਦੀ ਹੈਗੀ ਚੀਜ਼। ਟ੍ਰਿਗਰ ਇਨ ਦ ਸੈਂਸ ਕਿ ਵੀ ਤੁਹਾਡੇ ਹਾਰਮੋਨਸ ਉਵੇਂ ਤੁਸੀਂ ਫਰੀਜ਼ ਹੋ ਜਾਂਦੇ ਹੋ ਜਾਂ ਤੁਸੀਂ ਉਹ ਤੋਂ ਭੱਜਦੇ ਹੋ ਜਾਂ ਉਹ ਤੋਂ ਅਵੋਇਡ ਕਰਦੇ ਹੋਗੇ ਸਿਚੁਏਸ਼ਨ ਨੂੰ ਜਾਂ ਕਈ ਵਾਰ ਫਲੈਸ਼ਬੈਕਸ ਹੁੰਦੇ ਨੇ ਵੀ ਤੁਹਾਨੂੰ ਮੁੜ-ਮੁੜ ਕੇ ਐਂ ਲੱਗਦਾ ਤੁਸੀਂ ਫੇਰ ਵਾਪਸ ਉੱਥੇ ਹੀ ਉਹ ਦੁਰਘਟਨਾ ਦੁਬਾਰਾ ਹੋ ਰਹੀ ਹੈ। ਉਹ ਸਾਰੇ ਨਾ ਪੋਸਟ ਟਰਾਮਾ ਤੋਂ ਬਾਅਦ 'ਚ ਹੋਣ ਵਾਲੇ ਜਿਹੜੀ ਉਹ ਹੈਗੀ ਕਿਰਿਆ ਜਿਵੇਂ ਹੁੰਦੀ ਹੈਗੀ ਦਿਮਾਗ ਦੇ ਵਿੱਚ, ਉਹ ਇੱਕ ਕੈਮੀਕਲ ਜਿਹੀ ਕਿਰਿਆ ਮਤਲਬ ਉਹ ਦਿਮਾਗ 'ਚ ਫਿਰ ਬੈਠ ਜਾਂਦੀ ਹੈਗੀ। ਉਵੇਂ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਜ਼ਾਤੀ ਰਿਸ਼ਤਿਆਂ ਦੇ ਵਿੱਚ ਵੀ ਹਨਾ, ਕੋਈ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇਗੀਆਂ ਹਨਾ, ਇੰਟੀਮੇਸੀ ਦੇ ਵਿੱਚ ਜੇ ਕਿਸੇ ਕੋਲ ਪਹਿਲਾਂ ਦਾ ਟਰਾਮਾ ਹੋਇਆ ਹੋਇਆ, ਤਾਂ ਉਹ ਫੇਰ ਉਹੀ ਟ੍ਰਿਗਰ ਕਰਦਾ ਹੈ। ਉਹ ਤੋਂ ਜਦ ਤੱਕ ਤੁਸੀਂ ਹੀਲ ਨਹੀਂ ਹੁੰਦੇ
ਤੁਸੀਂ ਆਪਣਾ ਅਗਲਾ ਜਿਹੜਾ ਰਿਸ਼ਤਾ ਹੈ ਨਾ, ਉਹਨੂੰ ਸੋਹਣਾ ਨਹੀਂ ਬਣਾ ਸਕਦੇ। ਕਿਉਂਕਿ ਤੁਸੀਂ ਅਜੇ ਵੀ ਉੱਥੇ ਤੁਸੀਂ ਜ਼ਖਮੀ ਹੋ ਇੰਨੇ ਜ਼ਿਆਦਾ। ਉਹ ਜੇ ਭਰਿਆ ਹੀ ਨਹੀਂਗਾ ਜ਼ਖਮ, ਕਿਉਂਕਿ ਤੁਹਾਨੂੰ ਕਿਸੇ ਨੇ ਕਿਹਾ ਹੀ ਨਹੀਂਗਾ, ਹਨਾ? ਦੱਸਿਆ ਹੀ ਨਹੀਂ, ਜੇ ਤੁਹਾਡਾ ਹੱਥ ਫੜ ਕੇ ਕਿਹਾ ਹੀ ਨਹੀਂਗਾ ਵੀ ਆਹ ਅੱਛਾ ਇੱਥੇ ਤੇਰੇ ਮੱਲਮ ਲਾ ਦਾਂ, ਪਰ ਉਹ ਪਹਿਲਾਂ ਮੱਲਮ ਤੁਹਾਨੂੰ ਆਪ ਹੀ ਲਾਣੀ ਪਊਗੀ। ਉਹ ਲਾਉਣ ਲਈ ਮਤਲਬ ਤੁਹਾਨੂੰ ਮਦਦ ਵੀ ਤਾਂ ਆਪ ਮੰਗਣੀ ਪਊਗੀ ਨਾ। ਉਹ ਉੱਥੇ ਕੰਮ ਕਰੋ, ਹਨਾ? ਉੱਥੇ ਕੰਮ ਕਰੋ, ਵੀ ਇਹ ਕਿੱਥੋਂ ਆ ਰਹੀ ਆ। ਇਹ ਸਾਰੀ ਜਿਹੜੀ ਵੀ ਤੁਹਾਡੇ ਰਿਐਕਸ਼ਨਸ ਨੇ, ਮੈਂ ਵਾਪਸ ਉੱਥੇ ਜਾਂਦੀ ਹਾਂ ਕਿ ਜਿਹੜੇ ਰਿਐਕਸ਼ਨਸ ਨੇ, ਉਹ ਟਰਾਮਾ ਰਿਐਕਸ਼ਨਸ ਨੇ ਜਿਹੜੇ, ਉਹ ਦੇਖੋ ਕਿੱਥੋਂ ਆ ਰਹੇ ਨੇ। ਤੇ ਉਹਦੇ ਲਈ ਕਈ ਵਾਰੀ ਪ੍ਰੋਫੈਸ਼ਨਲ ਹੈਲਪ ਲੈਣ ਦੀ ਵੀ ਲੋੜ ਪੈਂਦੀ ਹੈ। ਜਾਂ ਜੇ ਸੈਲਫ ਹੈਲਪ ਕਰਨੀ ਹੈ, then there are like, I feel like there's lots of data out there nowadays. Try to find good books. I'm reading a lot. I'm trying to. That's another part of like self healing. Reading a lot. Sometimes I just read junk. That helps me with my self healing. So I think I'll wrap up over here, and I'll be back. Maybe talk all over again, maybe in more coherent manner about this. Alrighty. I'll see you later. See myself later.